जुड़ चुके सारे प्यारे प्यारे स्रोतियां दा कांशी टीवी दे वेड़े विच स्वागत है जी। आशा माल जी वालों सारियां नूं प्यारी प्यारी जय गुरदेव, जय वाल्मीकि जी, जय भीम, सत श्री अकाल, नमस्कार, अदाब कहिंदे हुए हमेशा दी तरह असीं अपणियां गल्लां बातां दे विच छोटी जी कहानी हुंदी आ ते इह अज जिद्दां इह मैनूं बहुत प्यारियां लगियां गल्लां जिहड़ियां सीगियां, इस करके मैं लै के आई हाँ। इह हरदीप संधु जी ने लिखी सीगी, रब ना मिलिया पूजा कीती अगरबत्ती दी राख ही हाथ आई। पूजा करन तों बाद अगरबत्ती दी राख ही हाथ आई सी मेरे, बहुत लभ्या लभ लभ थकी रब नूं मैं, लभ लभ थकी रब नूं मैं लभ ना सकी। हार टुट के एक दिन मैं प्रण कीता, अन्न नूं हाथ ना लावांगी भुखी ही मर जावांगी। जद तक रब नूं ना पावांगी बैठी सां जद मैं समाधी ला, एक भिखारी ने मेरे दर ते दित्ती दस्तखत आ। भुखा थिआया सी ओह ते मंग रिहा सी केवल एक बेही रोटी, मैं दित्ता दुधकार उस नूं ते कहा जा अजे नहीं थोड़ी देर बाद आवीं। देखो जी, जे कोई तुहाडे घर दे दर ते मंगता आउंदा आ उहनूं इदां ना तोरो। बेही रोटी मंगदा सी, कईआं नूं इदां दी हुंदी आ वी जा कुछ वी मैनूं मिले मेरी भुख मिट जावे। तां इस करके उहने जिद्दां उहनूं सीगा वी ओह समाधी ला के बैठी आ ते उहने ददकार दित्ता। ओह मंगदा सी केवल एक बेही रोटी, दित्ता मैं ददकार उसने कहा उसनूं कहा ते जा अजे नहीं थोड़ी देर बाद आवीं। अजे तां मेरे मन ते कुछ होर है हावी, फिर एक जोगी ने मेरे वेड़े आ अलख जगाई। मैं उस दी भी ऐसी तैसी लाही, उस दी झोली ना कोई खैर पाई। उस दे मत्थे जगदी चणक बजाई, थोड़ी देर बाद एक बुढ़ी बेबे ने मेरे वेड़े आ कीती फरियाद। पुत अटल आ गई आ भुखी हाँ तड़के दी मैं, भोरा टुक खाण नूं दे दे रब तेनूं बहुता दवे। अपनी उलझन विच उलझी नूं मैं क्रोध दर साया। वो कहिंदी अपनी उलझन विच सीगी, मैनूं क्रोध सीगा वी मैं समाधी ते बैठी हाँ तां इह दर खड़काई जांदे आ, बूहा खड़काई जांदे आ, कदी कोई आ जांदा कदी कोई आ जांदा। इस करके वो कही जांदी सी वी तुसीं जावो ते अजे ना मैनूं बुलावो, ना मैं समाधी ते बैठी हाँ। ते उलझन विच उलझी उसनू आग उसनू भी मैं क्रोध दा रसाया, गुस्से विच अपना धीरज गवाया। चल परां जा जा बेबे मेरे कन्न नू ना तू खा, बेबे अज दा दिन मैं मिथ्या अपने रब नू लभण खातर, तू क्यों आ विच आके बिघन दित्ता पा। उस वेले अचानक विच आकाश दे गूंजी एक परजोर आवाज, किस रब नूं लभदी फिरदी तूं, तूं मूर्ख अनजाण, मैं तां बैठा हाँ तेरे अंदर सृष्टि दे कण कण अंदर। तीन वार मैं अज आया ते तेरे तीन वार अज मैं आया तेरे द्वार, पर तूं मैनू ठकराया हर वार। जे तूं चाहवे सच्चे रब नूं पाउणा, छड इधर उधर भटकना, खोल मन दे नेत्र तू वेख खड़ा हाँ मैं तेरे कोल, हर दम हर पल तेरे कोल। रब कहिंदा मैं तीन वारी आया, पहला भिखारी दे रूप च आया वह, फिर भी उन्हें ददकार दिता, फिर वह जोगी दे रूप च आया फिर भी उन्हें ददकार दिता, फिर बेबे माई दे रूप च आया फिर भी ददकार दिता। ਇਹ ਉਹ ਕਹਿੰਦੀ ਵੀ ਜਿੱਦਾਂ ਇਸੇ ਕਰਕੇ ਤਾਂ ਅਧਿਕਾਰੀ ਗਈ ਵੀ ਮੈਂ ਅੱਜ ਭੁੱਖੀ ਰਹਿ ਕੇ ਅਗਰਬੱਤੀ ਲਾ ਕੇ ਤਾਂ ਮੈਂ ਅੱਜ ਰੱਬ ਨੂੰ ਪਾ ਕੇ ਹਟਣਾ ਆ। ਇਹ ਨਹੀਂ ਤੁਹਾਨੂੰ ਪਤਾ, ਕਿਸੇ ਨੂੰ ਨਹੀਂ ਪਤਾ ਰੱਬ ਕਿਹਦੇ ਰੂਪ 'ਚ ਤੁਹਾਨੂੰ ਮਿਲ ਜਾਵੇ। ਅਤੇ ਰੱਬ ਜਿਹੜਾ ਰੱਬ ਸਾਡੇ ਵਿੱਚ ਹੀ ਆ, ਅਸੀਂ ਬਾਹਰ ਟੋਲਦੇ ਫਿਰਦੇ ਹਾਂ। ਹਾਂਜੀ, ਅੱਗੇ ਕੋਲ ਵੱਲ ਵੱਧਦੇ ਹਾਂ।
हेलो जी, कांछी टीवी दे बेड़े विच स्वागत है जी। हाँ जी आश जी, जय गुरदेव जी। हाँ जी धन गुरदेव कमला जी। हाँ जी किदा, ठीक ठाक हो तुसी? हाँ जी ठीक है, तुसी सुनाओ। हाँ जी बहुत प्यारे लगते हैं, नाइस है ना। थैंक यू। टॉपिक भी आज दा बहुत प्यारा है। हाँ जी ते नाइस है ना जी। बाकी दा है ना जो भी तुसी किया है ना बहुत वधिया लगा आ। भी कहंदे भी जेरी धूफ जे अगरबत्ती भी लावो तो वह भी राख ही हाथ आउंदी है ना। हाँ जी ते, हाँ जी ते बाकी देखो जी जे कोई आउंदा भी आ दर दे उते कोई भी कि कोई भी चीज मंगदा आ जे तुहाडे कोल हैगी आ कदी भी ना नहीं करनी चाहीदी। हाँ जी ओ पता नहीं केड़ा रूप धार के आउंदा है ना जी, क्योंकि बाजे वेले अपने गुरु जी आ सकदे आ, कोई भी आ सकदा रूप धार के। हाँ जी तुहाडा भला करने नू। हाँ जी ਸਾਡਾ ਜਿਹੜਾ ਟੌਪਿਕ ਅੱਜ ਦਾ ਇਹੀ ਨਸੀਹਤ ਦਿੰਦਾ ਆ ਵੀ ਕਦੀ ਵੀ ਕਿਸੇ ਨੂੰ ਖਾਲੀ ਨਾ ਮੋੜੋ। ਹਾਂਜੀ ਹੈ ਨਾ, ਜੋ ਵੀ ਤੁਹਾਡੇ ਦਰ ਤੇ ਆਉਂਦਾ ਆ ਉਹਨੂੰ ਕੁਛ ਨਾ ਕੁਛ ਜ਼ਰੂਰ ਦੇਵੋ, ਭਾਵੇਂ ਥੋੜਾ ਹੀ ਦੇਵੋ, ਤੁਹਾਡੇ ਕੋਲ ਜਿੰਨੀ ਉਹ ਚੋਂ ਵੀ ਬਚਦਾ ਤੁਸੀਂ ਦੇਵੋ ਹੈ ਨਾ ਜੀ। ਤੇ ਬਾਕੀ ਇੱਦਾਂ ਆ, ਬੜਾ ਵਧੀਆ ਤੁਹਾਡਾ ਟੌਪਿਕ ਅੱਜ ਦਾ ਜੀ। ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜੋ ਵੀ ਦਰ ਤੇ ਆਵੇ ਉਹਨੂੰ ਕਦੀ ਵੀ ਖਾਲੀ ਨਾ ਮੋੜੋ। ਹਾਂਜੀ ਇੱਕ ਨਾ ਸ਼ਬਦ ਆ ਬੋਲ ਸਕਦੀ ਹਾਂ ਮੈਂ? ਹਾਂਜੀ ਹਾਂਜੀ। ਸਤਿਗੁਰ ਮੇਰੇ ਕਲਮ ਹੱਥ ਤੇਰੇ ਕੀ ਸੋਹਣੇ ਸੋਹਣੇ ਲੇਖ ਲਿਖਦੇ, ਸਤਿਗੁਰ ਮੇਰੇ ਕਲਮ ਹੱਥ ਤੇਰੇ ਜੀ ਸੋਹਣੇ ਸੋਹਣੇ ਲੇਖ ਲਿਖਦੇ, ਮੇਰੇ ਪੈਰਾਂ ਉੱਤੇ ਗੁਰੂ ਦਰ ਜਾਣਾ ਲਿਖਦੇ, ਮੇਰੇ ਪੈਰਾਂ ਉੱਤੇ ਗੁਰੂ ਦਰ ਜਾਣਾ ਲਿਖਦੇ, ਗੁਰੂ ਦਰ ਜਾਵਾਂ ਕਦੇ ਵੀ ਨਾ ਅੱਕਾਂ ਕਦੇ ਵੀ ਨਾ ਥੱਕਾਂ ਜੀ ਸੋਹਣੇ ਸੋਹਣੇ ਲੇਖ ਲਿਖਦੇ, ਸਤਿਗੁਰ ਮੇਰੇ ਕਲਮ ਹੱਥ ਤੇਰੇ ਜੀ ਸੋਹਣੇ ਸੋਹਣੇ ਲੇਖ ਲਿਖਦੇ, ਮੇਰੇ ਹੱਥਾਂ ਉੱਤੇ ਗੁਰੂ ਜੀ ਦੀ ਸੇਵਾ ਲਿਖਦੇ, ਮੇਰੇ ਹੱਥਾਂ ਉੱਤੇ ਗੁਰੂ ਜੀ ਦੀ ਸੇਵਾ ਲਿਖਦੇ, ਸੇਵਾ ਕਰਦੀ ਕਦੇ ਵੀ ਨਾ ਅੱਕਾਂ ਕਦੇ ਵੀ ਨਾ ਥੱਕਾਂ ਜੀ ਸੋਹਣੇ ਸੋਹਣੇ ਲੇਖ ਲਿਖਦੇ, ਸਤਿਗੁਰ ਮੇਰੇ ਕਲਮ ਹੱਥ ਤੇਰੇ ਜੀ ਸੋਹਣੇ ਸੋਹਣੇ ਲੇਖ ਲਿਖਦੇ, ਮੇਰੀ ਜੀਬਾਂ ਉੱਤੇ ਗੁਰੂ ਜੀ ਦਾ ਨਾਮ ਲਿਖਦੇ, ਮੇਰੀ ਜੀਬਾਂ ਉੱਤੇ ਗੁਰੂ ਜੀ ਦਾ ਨਾਮ ਲਿਖਦੇ, ਬਾਣੀ ਪੜ੍ਹਦੀ ਕਦੇ ਵੀ ਨਾ ਅੱਕਾਂ ਕਦੇ ਵੀ ਨਾ ਥੱਕਾਂ ਜੀ ਸੋਹਣੇ ਸੋਹਣੇ ਲੇਖ ਲਿਖਦੇ, ਮੇਰੇ ਨੈਣਾਂ ਉੱਤੇ ਗੁਰੂ ਜੀ ਦਾ ਦਰਸ਼ਨ ਲਿਖਦੇ, ਮੇਰੇ ਨੈਣਾਂ ਉੱਤੇ ਗੁਰੂ ਜੀ ਦਾ ਦਰਸ਼ਨ ਲਿਖਦੇ, ਦਰਸ਼ਨ ਕਰਦੀ ਕਦੇ ਵੀ ਨਾ ਅੱਕਾਂ ਕਦੇ ਵੀ ਨਾ ਥੱਕਾਂ ਜੀ ਸੋਹਣੇ ਸੋਹਣੇ ਲੇਖ ਲਿਖਦੇ, ਸਤਿਗੁਰ ਮੇਰੇ ਕਲਮ ਹੱਥ ਤੇਰੇ ਜੀ ਸੋਹਣੇ ਸੋਹਣੇ ਲੇਖ ਲਿਖਦੇ। ਹਾਂਜੀ ਆਸ਼ਾ ਜੀ, ਹਾਂਜੀ ਬਹੁਤ ਤੁਹਾਡਾ ਵੀ ਅੱਜ ਦਾ ਟੌਪਿਕ ਵਧੀਆ ਸੀ, ਤਾਂ ਫਿਰ ਮੇਰਾ ਵੀ ਜੀ ਕੀਤਾ, ਮੈਂ ਕਿਹਾ ਚਲੋ ਇਹ ਸ਼ਬਦ ਬੋਲ ਲੈਂਦੀ ਆ। ਨਹੀਂ ਬਹੁਤ ਸੋਹਣਾ ਸ਼ਬਦ ਸੀਗਾ। ਹਾਂਜੀ ਦੇਖੋ ਜੀ, ਆਪਾਂ ਤਾਂ ਹਰ ਵੇਲੇ ਗੁਰੂਆਂ ਦੇ ਅੱਗੇ ਅਰਦਾਸ ਕਰਦੇ ਆ ਵੀ ਸਾਰਿਆਂ ਦੇ ਘਰਾਂ ਚ ਸੋਹਣੇ ਸੋਹਣੇ ਲੇਖ ਲਿਖੋ ਸੋਹਣੇ। ਹਾਂਜੀ ਲੇਖ ਉਹਨੇ ਤਾਂ ਆਪਣੇ ਵੱਲੋਂ ਸੋਹਣੇ ਲਿਖੇ ਸਾਰਿਆਂ ਦੇ, ਪਰ ਅਸੀਂ ਦੇਖੋ ਜੀ ਹਾਂ ਲਾਲਚ ਵਿੱਚ ਆਈ ਜਾਂਦੇ ਨਾ ਤੁਹਾਡਾ ਅੱਜ ਦਾ ਤੇ ਬਾਕੀ। ਹਾਂਜੀ ਥੈਂਕ ਯੂ ਜੈ ਗੁਰਦੇਵ ਜੀ, ਤੁਹਾਨੂੰ ਹਾਂ ਥੈਂਕ ਯੂ, ਤੁਹਾਨੂੰ ਵੀ ਜੈ ਗੁਰਦੇਵ, ਧੰਨ ਗੁਰਦੇਵ ਕਮਲਾ ਜੀ, ਥੈਂਕ ਯੂ ਤੁਹਾਡਾ। ਤੁਸੀਂ ਗੱਲਬਾਤ ਵੀ ਕੀਤੀ ਆ ਅਤੇ ਸ਼ਬਦ ਵੀ ਗਾਇਆ, ਤੁਸੀਂ ਵੀ ਆ ਸਕਦੇ ਆ, ਸਕਰੀਨ ਦੇ ਉੱਤੇ ਟੈਲੀਫੋਨ ਨੰਬਰ ਆਉਂਦਾ ਆ, ਤੁਸੀਂ ਵੀ ਟੈਲੀਫੋਨ ਲਾਈਨਾਂ ਖੁੱਲੀਆਂ ਆ ਬਿਲਕੁਲ, ਅਤੇ ਤੁਸੀਂ ਆ ਸਕਦੇ ਆ, ਸ਼ਬਦ ਵੀ ਪੜ੍ਹ ਸਕਦੇ ਆ, ਜੋ ਤੁਹਾਡਾ ਦਿਲ ਕਰਦਾ ਤੁਸੀਂ ਗੱਲ ਵੀ ਕਰ ਸਕਦੇ ਆ। ਤਾਂ ਜਿੱਦਾਂ ਮੈਂ ਗੱਲ ਕੀਤੀ ਆ, ਰੱਬ ਨਹੀਂ ਮਿਲਿਆ, ਰੱਬ ਇੱਦਾਂ ਨਹੀਂ ਮਿਲਦਾ ਹੈਗਾ। ਰੱਬ ਕਹਿੰਦਾ ਆ ਵੀ ਤੁਸੀਂ ਜੋ ਮੈਂ ਤੁਹਾਨੂੰ ਦਿੱਤਾ ਉੱਤੇ ਤੁਸੀਂ ਰਹੋ, ਸੱਚਾਈ 'ਤੇ ਰਹੋ, ਤੁਸੀਂ ਮੇਰਾ ਨਾਮ ਲਵੋ, ਮੈਂ ਤੁਹਾਡੇ ਨਾਲ ਹਾਂ। ਅੱਗੇ ਕੋਲ ਆ ਲਵਾਦੇ ਹਾਂ। ਹੈਲੋ ਜੀ, ਕਾਂਛੀ ਟੀਵੀ ਦੇ ਵਿਹੜੇ ਵਿੱਚ ਸਵਾਗਤ ਹੈ ਜੀ। ਹੈਲੋ ਜੀ,
हेलो जी, हाँ सत श्री अकाल जी। सत श्री अकाल जी। हेलो, मैं मोहम्मद बोल रहा, मैं हुणी तुहाडा टेलीविजन ते प्रोग्राम शुरू किया है जी। मैं सिर्फ एक मुक्तसर जी गल करना चाहना। हाँ जी। मैं अंग्रेजी दे एक प्रोग्राम देख रहा सा जी, ओदे च दस रहे सन कि 20 नवंबर जिहड़ा सैटरडे लंघिया है, मलका बरतानिया दी मैरिज एनिवर्सरी सी। जिस तरह सारे पता है कि इस साल अप्रैल च ड्यूक ऑफ एडिनबरा दा इंतकाल हो गया सी। सारे दुआ करने खुदा ताला साडी क्वीन सेहत दे और लंबी उम्र अदा करे। क्वीन ने और रिमेंबरेंस डे विच भी हिस्सा नहीं लिया, तो असि सारे क्वीन दे वास्ते दुआ करने। हाँ जी, बहुत बहुत शुक्रिया। होर कुछ कहना तुसी? हाँ जी, होर कोई गल करनी? बस यही, मैं अंग्रेजी दी खबरां ही सुनिया सी ते मैं कहा चलो असि क्वीन साडी सारे दी सांझीए। हाँ जी, वास्ते दुआ करिए सी सारे। अच्छा जी, थैंक यू जी। हाँ जी, ये सी मुहम्मद, डॉक्टर मुहम्मद देखो जी अपनी गलबात करके गए हैं, तो बाकी तुसी भी कर सकते हैं। टैलीफोन स्क्रीन पर आ रहा है, तो जिदा मैं गल करती सी, रब जड़ा है, रब साढ़े बिचे ही आ, तो सानू आले दुआले बाहर टोलन की लोड़ नहीं हैगी। तो जे कोई तुहाडे दर ते आउंदा कदी उहनू खाली ना मोड़ो। अगे कोल आल वधदे हैं। हैलो जी, कांशी टीवी के बेड़े विच स्वागत है जी। हेलो आशा जी, मैं मदन बेजलेस्टो तो बोलदा जी। मदन बेज जी, तुहाडा गुरपुरब दीयां लख लख बधाइयां। हां जी, तुहानूं भी बहुत बहुत बधाइयां मदन बेज जी, तुहाडा स्वागत है जी। नाले प्यारी प्यारी जैकर देव जी। हां जी, थैंक यू जी। तुहाडे जिहड़ा मैं सुनिया सी थोड़ी कहानी थोड़ी जी, हां जी, मैं पहलां उहदे बारे दसणा चाहना जी। कहिंदा ना रब मिलदा नातियां धोतियां। हां जी, ना रब मिलदा गुरुद्वारे मंदिरी मसीती जी, रब तां मिलदा जदों मन दी होवे दूर पलीती। हां जी, जदों मन साफ होना चाहीदा। हां जी, फिर मन दी होवे दूर पलीती। कहिंदा तोड़े मंदिर गुरुद्वारे मसीत दीआं पौड़ियां, तोड़े दा मतलब इह नहीं भांडे नहीं जाके। मेरे वर्गा कई वार कहिंदे ना, मैं इन्ना टाइम दे के आया, मैं इन्ना उत्थे बैठ के आया, इन्ना उहनूं पुछे तेरी रब नाल प्रीता किन्नी बड़ा जुड़ियां जी। कहिंदा तोड़े मंदिर मसीत गुरुद्वारे दीआं पौड़ियां, दस रब नाल किन्नी वार रम जा जोड़ियां। दस रब नाल किन्नी वार रम जा जोड़ियां, कंध ढाके मारे तू सोटा, एवें नहीं तेनू रब मिलना, मूंह धो लिया ते अंदर तेरा खोटा जी। हां जी, ते बाकी मैं थोनू ये कहना चाहना, मैं लंबा नहीं बहुत जाना चाहता, क्योंकि मैं 8-9 साल पहला ननकाणा साहब गया सी जी। हां जी, मैं उत्थे देख के आया ते मैं तुरिया जांदा सी, ते मैं कल्ला ही सीगा। जदों बाजार च जांदा सी मैनू पुछिया, ते मैं उन्हां नूं पुछिया, मैं कहा ननकाणा साहब कित्थे आ जी? कहिंदे अज गाहां आ। दो मिनट होए फिर मैं कहिंदे तुसीं कित्थों आए आ? मैं कहा मैं इंग्लैंडों आया हां, लिस्टरों, मिडलैंड चों। ते फिर उन्हां ने मैनूं पुछिया सवाल, मैं कहिंदे लै आ गया। मैं कहा कौन आ गया? लैदे कौन आ गया? मैं इहदे पर लिखिया। फिर मैं बाबा जी इह लिखिया, मैं लिस्टरों चल के आया तेरे दरबार नू, मैं लिस्टरों चल के आया तेरे दरबार नू, चरना दे नाल ला लई रखी मेरा भी ख्याल तू, वो चरना दे नाल ला लई रखी मेरा भी ख्याल तू, मैं पहली वार आया, मैं पहली वार आया देवी चरना दा प्यार तू, मैं लिस्टरों, मैं लिस्टरों, मैं लिस्टरों चल के आया तुहाडे दरबार नू, मैं संगतां नाल सा चलदा आंदा, मैं संगतां नाल सा चलदा आंदा, शब्द तां तुहाडे गांदा, शब्द तां गांदे गांदा, मन विच करदा सी मैं सौ सौ विचार नू, मैं लिस्टरों, मैं लिस्टरों चल के आया तुहाडे दरबार नू, ओ चरना दे नाल ला लई रखी मेरा भी ख्याल तू, ओ चरना दे नाल ला लियो रखी मेरा भी ख्याल तू, मैं पहली वार आया देवी चरना दा प्यार तू, मैं पहली वार आया देवी चरना दा प्यार, मैं लिस्टों चल के आया तुहाडे दरबार, ज्यों ज्यों पास तुहाडे आंदे, ज्यों ज्यों पास तुहाडे आंदे, तुहाडे नाम दे जकारे लांदे, तुहाडे नाम दे जकारे लांदे, भंगड़े पा पा मैं करदा सी खलकार नू, मैं लिस्टरों, मैं लिस्टरों, मैं लिस्टरों चल के आया
ਤੁਹਾਡੇ ਦਰਬਾਰ ਨੂੰ ਮੈਂ ਪਹਿਲੀ ਵਾਰ ਆਇਆ ਦਿਓ ਚਰਨਾਂ ਦਾ ਪਿਆਰ ਤੂੰ ਜੇ ਤੇਰੇ ਦਰ ਤੇ ਆ ਕੇ ਸੀਸ ਝੁਕਾਵਾਂ ਤੇਰੇ ਦਰ ਤੇ ਆ ਕੇ ਸੀਸ ਝੁਕਾਵਾਂ ਮਨ ਵਿੱਚ ਜੋਤ ਜਗਾਵਾਂ ਤੇਰੇ ਦਰ ਤੇ ਆ ਕੇ ਸੀਸ ਝੁਕਾਵਾਂ ਮਨ ਵਿੱਚ ਜੋਤ ਜਗਾਵਾਂ ਸ਼ਰਧਾ ਦੇ ਫੁੱਲ ਚੜਾ ਕੇ ਸ਼ਰਧਾ ਦੇ ਫੁੱਲ ਚੜਾ ਕੇ ਮੰਗੇ ਮਦਨ ਤੁਹਾਡੇ ਪਿਆਰ ਨੂੰ ਮੰਗੇ ਮਦਨ ਤੁਹਾਡੇ ਪਿਆਰ ਨੂੰ ਮੈਂ ਲਿਸਟਰੋਂ ਚੱਲ ਕੇ ਆਇਆ ਤੁਹਾਡੇ ਦਰਬਾਰ ਨੂੰ ਮੈਂ ਪਹਿਲੀ ਵਾਰ ਆਇਆ ਦਿਓ ਚਰਨਾਂ ਦਾ ਪਿਆਰ ਤੂੰ ਮੈਂ ਲਿਸਟਰੋਂ ਚੱਲ ਕੇ ਆਇਆ ਤੁਹਾਡੇ ਦਰਬਾਰ ਨੂੰ ਭੈਣ ਜੀ ਮੈਂ ਕਦੇ ਬੁੱਕ ਨਹੀਂ ਫੜੀ ਮੇਹਰ ਬਣੀ ਰਹੇ ਤੁਹਾਡੇ ਤੇ ਹਾਂਜੀ ਤੇ ਬਹੁਤ ਸੋਹਣਾ ਲੱਗਾ ਹਾਂਜੀ ਬਹੁਤ ਸੋਹਣਾ ਲੱਗਾ ਤੁਹਾਡੇ ਨਾਲ ਗੱਲ ਕਰਕੇ ਤੁਸੀਂ ਆਪਣੀ ਜਿਹੜੀ ਕਵਿਤਾ ਵੀ ਸੁਣਾਈ ਆ ਮੈਂ ਹਜੇ ਬਹੁਤ ਲਿਖਿਆ ਮਤਲਬ ਲੈਵੇ ਮੈਂ ਦੂਆ ਲਿਖਿਆ ਸੀ ਆਹ ਲੈਵੇ ਕੌਣ ਆ ਗਿਆ ਬਾਬਾ ਨਾਨਕ ਦੇਵ ਜੀ ਨੇ ਨਕਾਣੇ ਜਾ ਗਿਆ ਹਾਂਜੀ ਹਾਂਜੀ ਕੌਣ ਸੁਣਾਊਗਾ ਹਾਂਜੀ ਥੈਂਕ ਯੂ ਮਦਨ ਬੇਜ ਜੀ ਥੈਂਕ ਯੂ ਤੁਹਾਡਾ ਬਹੁਤ ਸ਼ੁਕਰੀਆ ਜੀ ਹਾਂਜੀ ਜੈ ਗੁਰਦੇਵ ਧੰਨ ਗੁਰਦੇਵ ਜੀ ਹਾਂਜੀ ਇਹ ਮਦਨ ਬੇਜ ਜੀ ਲਿਸਟਰ ਤੋਂ ਸੀਗੇ ਜੀ ਆਪਣੀ ਕਵਿਤਾ ਵੀ ਸੁਣਾ ਕੇ ਗਏ ਆ ਥੋੜ੍ਹੀ ਜਿਹੀ ਗੱਲ ਵੀ ਇਹਨੇ ਕੀਤੀ ਹੈ ਬਹੁਤ ਸੋਹਣਾ ਲੱਗਾ ਇਹਨਾਂ ਨੂੰ ਸੁਣ ਕੇ ਇਹਨਾਂ ਦੀ ਕਵਿਤਾ ਵੀ ਗੱਲਬਾਤ ਅਤੇ ਜਿੱਦਾਂ ਮੈਂ ਗੱਲ ਕਰਦੀ ਸੀਗੀ ਵੀ ਇੱਥੇ ਤਾਂ ਖੈਰ ਇੱਦਾਂ ਦੀਆਂ ਗੱਲਾਂ ਘੱਟ ਹੀ ਹੁੰਦੀਆਂ ਆ ਪਰ ਫਿਰ ਵੀ ਜਦੋਂ ਕੋਈ ਵੀ ਜ਼ਰੂਰਤਮੰਦ ਆਉਂਦਾ ਆ ਤੁਹਾਡੇ ਤੋਂ ਕੁਛ ਅੱਗੇ ਕੋਲ ਹਾਲ ਵੱਧਦੇ ਹਾਂ ਹੈਲੋ ਜੀ ਕਾਂਛੀ ਟੀ ਵੀ ਦੇ ਵਿਹੜੇ ਵਿੱਚ ਸਵਾਗਤ ਆ ਜੀ ਹਾਂਜੀ ਅਸ਼ਾਮਲ ਭੈਣ ਜੀ ਆਪ ਨੂੰ ਪਿਆਰ ਭਰੀ ਜੈ ਗੁਰਦੇਵ ਜੀ ਧੰਨ ਗੁਰਦੇਵ ਵੀਰ ਜੀ ਮੈਂ ਪਹਿਲਾਂ ਬੰਗੜ ਬੋਲ ਰਿਹਾ ਜੀ ਅੱਜ ਤੁਹਾਡੀ ਕਹਾਣੀ ਫਿਰ ਸੁਣੀ ਕਹਾਣੀ ਜਿਹੜੀ ਆ ਉਹ ਇਹੀ ਦੱਸ ਰਹੀ ਆ ਕਿ ਰੱਬ ਸਾਡੇ ਅੰਦਰ ਹੈ ਹਾਂਜੀ ਸਾਡੀ ਦੇਖਣ ਵਾਲੀ ਅੱਖ ਨਹੀਂ ਹੋ ਹਾਂਜੀ ਰੱਬ ਉਹ ਸਾਤੋਂ ਵੱਖ ਨਹੀਂ ਹੋ ਔਰ ਮੈਂ ਅੱਜ ਜਿਹੜੀ ਬਾਤ ਕਰਨੀ ਆ ਹਾਂਜੀ ਉਹ ਰੱਬ ਤੇ ਵਿਗਿਆਨ ਹਾਂਜੀ ਕਿਸ ਤਰ੍ਹਾਂ ਦੀ ਗੱਲਬਾਤ ਹੈ ਇਨਸਾਨ ਨੂੰ ਹੈ ਨਾ ਰੱਬ ਨੇ ਬਣਾਇਆ ਹਾਂਜੀ ਉਹਦੇ ਵਿੱਚ ਬਹੁਤ ਸਾਰਾ ਕ੍ਰਿਸ਼ਮਾ ਪਾਇਆ ਬਹੁਤ ਵੱਡਾ ਦਿਮਾਗ ਦਿੱਤਾ ਆ ਉਹਨੂੰ ਆਪਾਂ ਫਿਰ ਵਿਗਿਆਨ ਕਹਿੰਦੇ ਆ ਹਾਂਜੀ ਸੋ ਮੇਰੀ ਕਵਿਤਾ ਇਸ ਤਰ੍ਹਾਂ ਸ਼ੁਰੂ ਹੁੰਦੀ ਹੈ ਮੇਰੀ ਭੈਣ ਜੀ ਕਿ ਕਹਿੰਦੇ ਉਹਦੀ ਹੀ ਸਭ ਕਾਇਆ ਹੈ ਮੀਨ ਉਹ ਰੱਬ ਜਿਹਨੂੰ ਆਪਾਂ ਕਹਿੰਦੇ ਆ ਜੀ ਰੱਬ ਤੇ ਵਿਗਿਆਨ ਯਾਦ ਰੱਖਣਾ ਇੱਕ ਕਵਿਤਾ ਦਾ ਨਾਮ ਹੈ ਹਾਂਜੀ ਕਹਿੰਦੇ ਉਹਦੀ ਹੀ ਸਭ ਕਾਇਆ ਹੈ ਜੀ ਧਰਤੀ ਆਕਾਸ਼ ਪਤਾਲ ਤੇ ਕੁੱਲ ਬ੍ਰਹਿਮੰਡ ਜੀ ਕੁਦਰਤ ਦਾ ਪਰਸਾਇਆ ਹੈ ਹਾਂਜੀ ਉਹੀ ਉਹ ਆਦ ਉਹੀ ਉਹ ਅੰਤ ਜੀ ਉਹਦੀਆਂ ਜਾਣੇ ਸੋਈ ਉਹ ਹੈ ਬੇਅੰਤ ਹਾਂਜੀ ਉਹ ਸਭ ਲਈ ਸਮਾਨ ਉਹਦਾ ਹੀ ਕੁੱਲ ਜਹਾਨ ਕੀ ਰਾਜਾ ਕੀ ਰੰਕ ਹਾਂਜੀ ਉਹ ਸਭ ਦਾ ਇੱਕੋ ਜਿਹਾ ਮਾਂ ਪਿਓ ਜਾਇਆ ਹੈ ਜੀ ਕਹਿੰਦੇ ਉਹਦੀ ਹੀ ਸਭ ਕਾਇਆ ਹੈ ਲਿਖਿਆ ਹੈ ਕਿ ਪਸ਼ੂ ਪੰਛੀ ਤੇ ਕੀੜੇ ਮਕੌੜੇ ਹਾਂਜੀ ਸਾਰੇ ਉਸ ਬਣਾਏ ਜੋੜੇ ਤੁਹਾਨੂੰ ਪਤਾ ਕਿ ਹਰ ਇੱਕ ਦਾ ਜੋੜਾ ਆ ਹਾਂਜੀ ਜਿੱਦਾਂ ਇਸਤਰੀ ਤੇ ਆਦਮੀ ਆਪਾਂ ਹੈ ਨਰ ਨਾਰੀ ਇਸੇ ਤਰ੍ਹਾਂ ਸਾਰੇ ਹੀ ਜੋੜੇ ਉਹਨੇ ਮੇਰੀ ਭੈਣ ਬਣਾਏ ਆ ਹਾਂਜੀ ਹਾਂਜੀ ਪਸ਼ੂ ਪੰਛੀ ਤੇ ਕੀੜੇ ਮਕੌੜੇ ਸਾਰੇ ਉਸ ਬਣਾਏ ਜੋੜੇ ਇੰਝ ਹੀ ਇਨਸਾਨ ਬਣਾਇਆ ਜੋ ਸਭ ਦਾ ਮੁਖੀਆ ਪਰਸਾਇਆ ਹੈ ਪਰ ਬੰਦਿਆਂ ਦੇ ਉਸ ਦਰਜ਼ੇ ਪਾਏ ਕੁਛ ਮਾੜੇ ਤੇ ਕੁਛ ਤਕੜੇ ਬਣਾਏ ਹਾਂਜੀ ਕਈ ਗਰੀਬ ਤੇ ਕਈ ਸ਼ਹਿਨਸ਼ਾਹ ਚਲੋ ਇਹਦਾ ਵੀ ਮੈਨੂੰ ਕੋਈ ਨਹੀਂ ਗਿਲਾ ਹਾਂਜੀ ਕਿਉਂਕਿ ਸਭ ਨੂੰ ਧਨੀ ਬਣਾਉਣ ਦਾ ਕਿਹੜਾ ਉਹਨੇ ਠੇਕਾ ਲਿਆ ਅੰਗੂਠਾ ਲਵਾਇਆ ਹੈ ਹਾਂਜੀ ਸਾਰੇ ਅਮੀਰ ਤਾਂ ਹੋ ਹੀ ਨਹੀਂ ਸਕਦੇ ਮੇਰੀ ਭੈਣ ਨਹੀਂ ਕਿਉਂ ਇਹ ਤਾਂ ਉਹਦੀ ਹੀ ਮਰਜ਼ੀ ਉਹਦੀ ਹੀ ਵਾਇਆ ਹੈ ਹਾਂਜੀ ਮੈਂ ਕਿਉਂ ਐਵੇਂ ਹੀ ਰੋਸ ਕਰਾਂ ਕਿਸਮਤ ਨੂੰ ਕੋਸ਼ਾ ਤੇ ਬੈਠਾ ਰੋ ਰੋ ਕੇ ਤੌਂਕ ਭਰਾਂ ਮੈਨੂੰ ਬਖਸ਼ੇ ਇੱਥੇ ਬਾਤ ਆਉਣੀ ਆ ਮੈਨੂੰ ਬਖਸ਼ੇ ਉਸ ਦਿਲ ਦਿਮਾਗ ਤੇ ਅੱਖੀਆਂ ਔਰਾਂ ਦੇ ਨਿਆਈ ਮੇਰੇ ਹੱਥ ਪੈਰ ਤੇ ਸੋਝੀ ਦੇ ਅਰਮਾਨ ਕਿਸੇ ਤੋਂ ਘੱਟ ਨਹੀਂ ਹਾਂਜੀ ਕਿਉਂ ਨਾ ਫੇਰ ਮੈਂ ਇਹਨਾਂ ਤੋਂ ਫਾਇਦਾ ਉਠਾਵਾਂ ਜੀ ਚਾਹੀਦਾ ਹੈ ਨਾ ਹਾਂਜੀ ਗੱਲ ਆਪਾਂ ਵਿਗਿਆਨ ਤੇ ਆਉਣੀ ਆ ਹਾਂਜੀ ਹਾਂਜੀ ਬਾਜ਼ੂਆਂ ਦੀ ਹਿੰਮਤ ਕਰਾਮਾਤ ਕਿਉਂ ਨਾ ਦਿਖਾਵਾਂ ਹਾਂਜੀ ਹੁਣ ਲੇਡੀਆਂ ਕੱਢਦਿਆਂ ਮੱਥੇ ਠੋਰਦਿਆਂ ਕਿ ਮੈਂ ਰੱਬ ਪੱਥਰਾਂ ਚੋਂ ਬੋਰਡ ਦਾ ਪਾਲਾ
क्योंकि वो टके टके दे लालच नाल अपनी रबता मंदिरां दी चार दीवारी च नहीं घसोड़दा। हुण जे सोचिए भी रब उथो ही मिलना है मंदिरां चो, हां जी उथे ओ रखिया आ नहीं, जिदा तुसी कह गए रब ता साडे अंदर वा, अंदर आ हां जी, ओ तो बसदा अपने अंदर जी, ओ बसदा शायद विज्ञान दी दुनिया अंदर, हां जी, क्योंकि जिथे विज्ञान राही पार कर दे समंदर, हाँ जी, उथे स्वर्गा तो परे मार्च बंदे पछाए जांदे, थानू पता के इंसान ता मार्च ते पहुंच गया जी, कुल कायनात दे तंदे साइंस राही अज चलाए जांदे जी, ओनू फिक्र है लग्या बद रही लुकाई दा, हाँ जी, ओनू चिंता है दाडी आसमान नू टुक रही महंगाई दा, ਉਹ ਅੱਜ ਵਾਰੇ ਨਾ ਸੋਚਦਾ, ਉਹ ਤਾਂ ਭਵਿੱਖ ਵਾਰੇ ਭਵਿੱਖ ਨੂੰ ਹੈ ਲੋਚਦਾ। ਜਿਹੜਾ ਵਿਗਿਆਨੀ ਇਨਸਾਨ ਹੈ ਨਾ, ਅਕਲਮੰਦ ਇਨਸਾਨ ਵਾ, ਤੁਸੀਂ ਵੀ ਅਕਲਮੰਦ ਵਾ, ਹੋ ਸਕਦਾ ਰੱਬ ਨੇ ਸਾਨੂੰ ਵੀ ਅਕਲ ਦਿੱਤੀ ਆ, ਸਾਨੂੰ ਆਉਣ ਵਾਲੇ ਸਮੇਂ ਵਾਸਤੇ ਸੋਚਣਾ ਚਾਹੀਦਾ। ਉਹ ਅੱਜ ਬਾਰੇ ਨਹੀਂ ਸੋਚਦਾ, ਉਹ ਤਾਂ ਭਵਿੱਖਤਾ ਨੂੰ ਲੋਚਦਾ, ਕਿਉਂ ਨਾ ਅੱਜ ਦੇ ਭਗਵਾਨ ਨਾਲ ਮੈਂ ਤੁਰ ਕੇ ਚੱਲਾਂ, ਪਰ ਕਿਉਂ ਨਾ ਅੱਜ ਦੇ ਵਿਗਿਆਨ ਦਾ ਹਰ ਖੇਤਰ ਮੱਲਾਂ। ਅੱਜ ਦੇ ਯੁੱਗ ਚ ਇਹੋ ਇੱਕ ਸਹਾਰਾ ਹੈ, ਸਾਇੰਸ ਹੀ 21ਵੀਂ ਸਦੀ ਚ ਪਿਆਰੇ ਜੀ ਦੁਨੀਆਂ ਦਾ ਪਸਾਰਾ ਹੈ, ਦੁਨੀਆਂ ਦਾ ਪਸਾਰਾ ਹੈ। ਰੱਬ ਤਾਂ ਸਾਡੇ ਅੰਦਰ ਵਸਦਾ ਹੈ, ਉਹ ਉਹਨੂੰ ਹੀ ਮਿਲਦਾ ਹੈ ਜੋ ਉਹਨੂੰ ਸੱਚੇ ਦਿਲੋਂ ਜਪਦਾ। ਬਸ ਬਸ ਗੱਲ ਤਾਂ ਇੱਥੇ ਆਉਂਦੀ ਨਾ ਵੀਰ ਜੀ। ਥੈਂਕ ਯੂ। ਸੋ ਇਹ ਸੀ ਮੇਰੀ ਕਵਿਤਾ। ਹਾਂਜੀ, ਥੈਂਕ ਯੂ ਤੁਹਾਡਾ ਸਮਾਂ ਦੇਣ ਦਾ। ਹਾਂਜੀ, ਬਹੁਤ ਸ਼ੁਕਰੀਆ। ਜੈ ਗੁਰਦੇਵ। ਹਾਂ, ਧੰਗਦੇਵ। ਜੈ ਗੁਰਦੇਵ, ਧੰਗਦੇਵ। ਹਾਂਜੀ, ਤੁਸੀਂ ਆਉਂਦੇ ਆ ਇੰਨਾ ਸੋਹਣੀ ਜਿਹੜੀ ਡੂੰਘਾਈ ਵਿੱਚ ਸਾਡੇ ਨਾਲ ਕਰਕੇ ਜਾਂਦੇ ਕਵਿਤਾ ਜਿਹੜੀ ਬੋਲ ਕੇ ਜਾਂਦੇ ਆ, ਅਤੇ ਮੈਂ ਤਾਂ ਹਮੇਸ਼ਾ ਜਦੋਂ ਵੀਰ ਜੀ ਪਿਆਰਾ ਲਾ ਬੰਗੜ ਜੀ ਆਉਂਦੇ ਆ ਮੈਂ ਤਾਂ ਖੋ ਜਾਂਦੀ ਹਾਂ ਉਹਨਾਂ ਗੱਲਾਂ ਦੇ ਵਿੱਚ, ਅਤੇ ਇਹ ਗੱਲਾਂ ਹੀ ਇੱਦਾਂ ਦੀਆਂ ਹੁੰਦੀਆਂ ਆ, ਅਤੇ ਇਹ ਗੱਲ ਸਹੀ ਕਹਿ ਕੇ ਗਏ ਆ। ਮੈਂ ਵੀ ਇਹਨਾਂ ਗੱਲਾਂ ਨਾਲ ਸਹਿਮਤ ਹਾਂ, ਮੈਂ ਹਮੇਸ਼ਾ ਇਹ ਗੱਲ ਸੋਚਦੀ ਹੁੰਦੀ ਹਾਂ, ਰੱਬ ਦੂਰ ਨਹੀਂ ਹੈਗਾ ਸਾਡੇ ਤੋਂ, ਸਾਡੇ ਅੰਦਰ ਆ। ਅੱਗੇ ਕੋਲਾਲ ਵੱਧਦੇ ਆ। ਹੈਲੋ ਜੀ, ਕਾਂਛੀ ਟੀਵੀ ਦੇ ਵਿਹੜੇ ਵਿੱਚ ਸਵਾਗਤ ਹੈ ਜੀ। ਜੈ ਗੁਰਦੇਵ ਭੈਣ ਜੀ, ਜੋਗਿੰਦਰ ਮੇਹਵੀ ਜੋ ਬੋਲਦਾ ਜੀ। ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ ਵੀਰ ਜੀ। ਹਾਂਜੀ, ਜੇ ਯਾਦ ਹੋਵੇ ਚਾਹੇ ਲਾਈਨਾਂ ਬੋਲ ਸਕਦੇ ਜੀ। ਹਾਂਜੀ ਜ਼ਰੂਰ ਵੀਰ ਜੀ। ਮੈਂ ਹਰ ਪਲ ਰਹਾਂ ਨਿਤ ਗੁਰਾਂ ਨੂੰ ਪੁਕਾਰਦਾ ਜੀ, ਚੜ ਜਾਏ ਮਜੀਠੀ ਰੰਗ ਗੁਰਾਂ ਦੇ ਪਿਆਰ ਦਾ ਜੀ, ਮੇਰਾ ਦੇ ਸਾਈਆਂ ਇੱਕ ਵਾਰੀ ਸੁਣ ਮੇਰੀਆਂ ਜੀ, ਲੱਗਦੀਆਂ ਮਿੱਠੀਆਂ ਜੋ ਬਾਣੀਆਂ ਨੇ ਤੇਰੀਆਂ, ਹਾਂਜੀ ਬਣ ਕੇ ਮੈਂ ਕੁੱਕਰ ਮਾਂ ਤੇਰੇ ਦਰਬਾਰ ਦਾ, ਚੜ ਜੇ ਮਜੀਠੀ ਰੰਗ ਗੁਰਾਂ ਦੇ ਪਿਆਰ ਦਾ ਜੀ, ਦਿਲ ਕਰੇ ਰਾਜਿਆ ਜੇ ਕਰਨੇ ਦੇਦਾਰ ਨੂੰ ਜੀ, ਭੁੱਲ ਜਾਵਾਂ ਹੋ ਸਾਰੇ ਝੂਠੇ ਸੰਸਾਰ ਨੂੰ ਜੀ, ਤੇਰੀਆਂ ਜਦਾਈਆਂ ਦਾ ਤਾਂ ਮੈਂ ਨਾ ਸਹਾਰ ਦਾ, ਚੜ ਜੇ ਮਜੀਠੀ ਰੰਗ ਗੁਰਾਂ ਦੇ ਪਿਆਰ ਦਾ ਜੀ, ਕਰਾਂ ਦਾਸਾਂ ਇੱਕ ਵਾਰੀ ਸੁਣ ਮੇਰੀਆਂ, ਪੜ ਪੜ ਖੁਸ਼ ਹੋਵਾਂ ਬਾਣੀਆਂ ਮੈਂ ਤੇਰੀਆਂ, ਆਣ ਕੇ ਦੁਆਰੇ ਮੈਂ ਅਰਜਾਂ ਗੁਜ਼ਾਰਦਾ, ਚੜ ਜੈ ਮਜੀਠੀ ਰੰਗ ਗੁਰਾਂ ਦੇ ਪਿਆਰ ਦਾ, ਮੇਹ ਜੋਗੀ ਮਿੱਠੇ ਪੁਰੀ ਨੂੰ ਤੂੰ ਮੀਰਾਂ ਵਾਂਗ ਉਤਾਰ ਦੇ, ਮੇਹ ਜੋਗੀ ਮਿੱਠੇ ਪੁਰੀ ਨੂੰ ਤੂੰ ਮੀਰਾਂ ਵਾਂਗ ਉਤਾਰ ਦੇ, ਜਗਤ ਜਲੰਦੇ ਵਿੱਚੋਂ ਆਣ ਕੇ ਤੂੰ ਠਾਰ ਦੇ, ਮੈਂ ਕਰਾਂ ਮੈਂ ਦਿਦਾਰ ਰੱਬ ਯਾਰ ਦਿਲਦਾਰ ਦਾ, ਕਰਾਂ ਮੈਂ ਦਿਦਾਰ ਰੱਬ ਯਾਰ ਦਿਲਦਾਰ ਦਾ, ਚੜ ਜੈ ਮਜੀਠੀ ਰੰਗ ਗੁਰਾਂ ਦੇ ਪੈਰ ਦੇ। ਥੈਂਕ ਯੂ ਜੀ ਭੈਣ ਜੀ, ਬਹੁਤ ਵੈਰੀ ਮਚ ਟਾਈਮ ਦੇਣ ਦਾ। ਜੈ ਗੁਰਦੇਵ, ਧੰਨ ਗੁਰਦੇਵ। ਥੈਂਕ ਯੂ ਵੀਰ ਜੀ। ਜੈ ਗੁਰਦੇਵ, ਧੰਨ ਗੁਰਦੇਵ। ਜਿੰਨੀ ਸੋਹਣੀ ਤੁਸੀਂ ਕਵਿਤਾ ਵੀ ਬਹੁਤ ਸੋਹਣੀ ਜਿਹੜੀ ਸੁਣਾਈ ਆ, ਲਿਖਦੇ ਵੀ ਆਪ ਆ ਇਹ, ਸੁਣਾਉਂਦੇ ਵੀ ਆ, ਬਹੁਤ ਸੋਹਣਾ ਲੱਗਦਾ ਆ। ਇਹ ਵੀ ਜਦੋਂ ਆਉਂਦੇ ਆ ਜਿੱਦਾਂ ਰੂਹ ਨੂੰ ਲੱਗਣ ਵਾਲੀਆਂ ਜਿਹੜੀਆਂ ਗੱਲਾਂ ਇਹ ਕਰਕੇ ਜਾਂਦੇ ਆ, ਅਤੇ ਸਾਡਾ ਮਨ ਜਿਹੜਾ ਆ ਬਹੁਤ ਜਿੱਦਾਂ ਖੁਸ਼ ਹੋ ਜਾਂਦਾ ਜਦੋਂ ਸਾਡੇ ਭਰਾ ਭੈਣਾਂ ਆਉਂਦੇ ਆ। ਅਤੇ ਜਿੱਦਾਂ ਗੱਲ ਮੈਂ ਕਰਦੀ ਸੀਗੀ, ਰੱਬ ਉਹਨਾਂ ਨੂੰ ਮਿਲਦਾ ਆ ਜਿਹੜੇ ਸੱਚੇ ਮਨ ਆ ਉਹਨੂੰ ਯਾਦ ਕਰਦੇ ਆ, ਸੱਚਾਈ 'ਤੇ ਚੱਲਦੇ ਆ, ਝੂਠ ਫਰੇਬ ਦਗਾਬਾਜੀ ਤੋਂ ਜੋ ਵੀ ਕੁਛ ਹੈਗਾ ਕ੍ਰੋਧ ਇਹ ਤੋਂ ਦੂਰ ਰਹਿੰਦੇ ਆ। ਉਹਨਾਂ ਤੋਂ ਰੱਬ ਨਹੀਂ ਦੂਰ ਰਹਿੰਦਾ, ਉਹ ਰੱਬ ਉਹਨਾਂ ਦੇ ਲਾਗੇ ਆ ਜਿਹੜਾ ਸ਼ਾਂਤੀ ਦੇ ਨਾਲ ਸੱਚਾਈ ਦੇ ਨਾਲ ਕਿਸੇ ਦਾ ਭਲਾ ਕਰਦੇ ਆ, ਉਹਨਾਂ ਦੇ ਰੱਬ ਲਾਗੇ ਹੀ ਆ, ਉਹਨਾਂ ਤੋਂ ਦੂਰ ਨਹੀਂ ਹੈਗਾ। ਰੱਬ ਉਹਨਾਂ ਤੋਂ ਦੂਰ ਹੁੰਦਾ ਆ, ਇੱਦਾਂ ਨਹੀਂ ਹੁੰਦੀ ਤੁਸੀਂ ਮਾੜੇ ਕੰਮ ਵੀ ਕਰੀ ਜਾਓ, ਹੇਰਾ ਫੇਰੀਆਂ ਵੀ ਕਰੀ ਜਾਓ, ਦੂਸਰੇ ਜਣੇ ਨੂੰ ਲੁੱਟ ਕੇ ਖਾਈ ਜਾਵੋ, ਫਿਰ ਕਿਸੇ ਦਿਨ ਤੁਹਾਨੂੰ ਯਾਦ ਆਵੇ ਰੱਬ ਦੀ ਤਾਂ ਤੁਸੀਂ ਕਹਿ ਦਿਓ ਮੈਂ ਅੱਜ ਹੀ ਰੱਬ ਪਾਉਣਾ ਆ। ਮਾਰ ਤੁਸੀਂ ਦੀਵੇ ਬਾਲ ਲਓ, ਤੇਲ ਦੇ ਘੇ ਦੇ ਬਾਲ ਲਓ, ਅਗਰਬੱਤੀਆਂ ਜਿੰਨੀਆਂ ਮਰਜ਼ੀ ਲਾ ਲਓ, ਜਿੰਨੀ ਜੋ ਮਰਜ਼ੀ ਕਰ ਲਓ। ਜਿੱਦਾਂ ਮੈਂ ਕਿਹਾ ਸੀਗਾ, ਪੂਜਾ ਕੀਤੀ ਤਾਂ ਅਗਰਬੱਤੀ ਦੀ ਰਾਖ ਹੀ ਹੱਥ ਆਈ,
राख तो बिना तुहाडे हाथ तां कुछ आउणा ही नहीं, फिर फिर किद्दां आ सकदा आ। जे तुसीं उहनूं सच्चाई ते नहीं चलदे, उहनूं मानदे नहीं, उस वेले तो तुहानूं रब याद नहीं रहिंदा। कदी कदी इदां हुंदी आ जदों लोकी कोई बुरा काम करदे आ, लोकी कहिंदे रब नहीं देखदा, रब नूं तां पता ही नहीं मैं की करदा आ। नहीं, ये तुहाडी गलत फहमी है। तुसीं बुरा काम भी करदे आ, रब उस वेले भी देखदा आ। जे तुसीं चंगा करदे आ तां वी रब जाणदा आ, तां ही जाणदा ना, उहनूं पता आ। नेरे सनेरे भी जो गल्लां हुंदियां उहनूं पता हुंदा सारा कुछ, क्योंकि उह जाणी जाणे आ। ते तुसीं भी आ सकदे आ, स्क्रीन ते नंबर आ रहा आ, तुसीं अपनी कविता भी सुणा सकदे आ, अपनी गल्लबात भी कर सकदे आ। रब दियां जो तुहाडे दिल नूं गल चंगी लगदी तुसीं कर सकदे आ। साडे गुरुआं दियां गल्लां उह वी उहनां ने भी रब पाया, रब दे जो रास्ते ते उह चले आ। कोशिश करो उहनां रास्तियां ते चलण दी। एक एक लफ्ज़ जदों असीं बाणी दा पढ़दे हाँ उहदे विच सानूं काफ़ी सिक्ख्या मिलदी आ। जे एक शब्द विच भी असीं रोज़ दी एक गल असीं सिख लईए तां फिर असीं गलत गल्लां वल नूं जा ही नहीं सकदे। फिर उही गल्लां सही होण लग पैणियां जिहड़ियां थोड़ियां खराब होईयां आ। ते असीं तां इह चाहुंदे हाँ, कांशी टीवी दा मकसद ही इह आ। असीं शुरुआत ही साडी इदां हुंदी आ, असीं इह कहिंदे हाँ बेगमपुरा शहर बसना चाहीदा है। इत्थे बेगमपुरा शहर हैगा आ, इंग्लैंड दी धरती ते हैगा आ। काफ़ी लोग सौखे आ, किसी नूं इन्नी जरूरत नहीं पैंदी किसी तों मंगण दी। पर फिर भी जे किसी लोड़वंद नूं लोड़ आ तां साडा फर्ज बणदा आ उहदी असीं सहायता करिए। जिन्नी हो सकदी आ, जिन्नी कु तुसीं कर सकदे आ उन्नी तुसीं करनी चाहीदी आ। जिदा कहिंदे आ, सिखाई रब्बा करना सत्कार हर जात दा, दलाउंदा रही चेता मैनू मेरी तूं औकात दा। तूं ईरखा क्रोध लोभ दूर रखी दूर मेरे कोलों, सिखाई रखना मैनू दिन सिखाई रखना फर्क मैनू दिन ते रात दा। दिन रात दा फर्क हैगा भी आ, ते रब दसदा भी हुण दिन आ तां हुण रात आ। ਤਾਂ ਜਿਹੜਾ ਕ੍ਰੋਧ ਆ, ਬੈਰ ਆ, ਲੋਭ ਆ, ਇਹ ਤੋਂ ਦੂਰ ਹੀ ਰਹਿਣਾ ਚਾਹੀਦਾ ਆ। ਇਹਨਾਂ ਗੱਲਾਂ 'ਚ ਕੁਛ ਨਹੀਂ ਰੱਖਿਆ ਹੈ। ਤੁਸੀਂ ਉਹਨਾਂ ਗੱਲਾਂ ਵੱਲੋਂ ਜਾਓ ਹੀ ਨਾ, ਚੰਗਾ ਸੋਚੋ। ਸਵੇਰੇ ਉੱਠਦੇ ਤੁਸੀਂ ਰੱਬ ਦਾ ਨਾਂ ਲੈਂਦੇ ਆ, ਸ਼ੁਰੂਆਤ ਜੇ ਉਹਦੇ ਨਾਂ ਤੋਂ ਹੁੰਦੀ ਆ ਤਾਂ ਫਿਰ ਤੁਹਾਡਾ ਦਿਨ ਵੀ ਵਧੀਆ ਲੰਘਦਾ ਆ, ਸੋਹਣਾ ਲੰਘਦਾ ਹੈ। ਜਿੱਦਾਂ ਵੰਡਣ ਦੀ ਆਦਤ ਉਹ ਪਿਆਰਿਆ, ਜੇ ਕਿਸੇ ਨੇ ਤੈਨੂੰ ਮਾੜੇ ਬੋਲ ਬੋਲ ਹੀ ਦਿੱਤੇ ਹਨ ਤਾਂ ਕਿਉਂ ਮਨ ਨੂੰ ਉਦਾਸੀ ਵਿੱਚ ਘੇਰਦਾ ਆ। ਜੇ ਕੋਈ ਮਾੜਾ ਬੋਲ ਵੀ ਦਿੰਦਾ ਆ ਤਾਂ ਮਨ ਉਦਾਸ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਅਤੇ ਜੋ ਉਹਦੇ ਕੋਲ ਸੀ ਉਹ ਦੇ ਕੇ ਚਲਾ ਗਿਆ। ਕਈ ਵਾਰੀ ਇੱਦਾਂ ਹੋ ਜਾਂਦੀ ਆ, ਉਦਾਸ ਬੰਦ ਹੁੰਦਾ ਆ। ਕਈ ਵਾਰੀ ਅਸੀਂ ਉਹਦੀਆਂ ਗੱਲਾਂ ਨੂੰ ਚੇਤੇ ਕਰ ਕਰਕੇ ਜਿਹੜਾ ਬੰਦਾ ਚਲ ਜਾਂਦਾ ਆ, ਦੁਨੀਆ ਤੋਂ ਵੀ ਚਲ ਜਾਂਦਾ ਆ, ਉਹਦੀ ਗੱਲਾਂ ਨੂੰ ਯਾਦ ਕਰ ਕਰਕੇ ਅਸੀਂ ਰੋਂਦੇ ਹਾਂ। ਉਹ ਇੱਦਾਂ ਦਾ ਸੀ, ਉਹ ਇੱਦਾਂ ਕਹਿੰਦਾ ਸੀ, ਇੱਦਾਂ ਕਰਦਾ ਸੀਗਾ, ਅਤੇ ਉਹ ਤਾਂ ਚਲਾ ਗਿਆ। ਅਤੇ ਉਹਦੇ ਕੋਲ ਜਿਹੜਾ ਉਹ ਸਾਨੂੰ ਪਿਆਰ ਪ੍ਰੇਮ ਦੇ ਕੇ ਗਿਆ ਆ, ਉਹਨੂੰ ਯਾਦ ਰੱਖੋ, ਉਹਨੂੰ ਯਾਦ ਰੱਖਣਾ ਚਾਹੀਦਾ ਆ। ਉਹ ਜਿਹੜਾ ਪ੍ਰੇਮ ਵੰਡ ਕੇ ਗਿਆ ਆ, ਪਿਆਰ ਵੰਡ ਕੇ ਗਿਆ ਆ, ਉਹਦੀਆਂ ਗੱਲਾਂ ਜਿਹੜੀਆਂ ਉਹਦੀਆਂ ਯਾਦਾਂ ਆ, ਉਹਨਾਂ ਨੂੰ ਤੁਸੀਂ ਆਜ਼ਾਦ ਕਰਦੇ ਆ, ਉਹ ਵੀ ਇੱਕ ਤਰ੍ਹਾਂ ਦਾ ਖਜ਼ਾਨਾ ਹੀ ਹੁੰਦਾ ਆ। ਯਾਦਾਂ ਦਾ ਖਜ਼ਾਨਾ ਦੇ ਜਾਂਦਾ ਆ, ਲੈ ਕੇ ਤਾਂ ਕੁਛ ਨਹੀਂ ਜਾਂਦਾ ਬੰਦਾ, ਆਉਂਦਾ ਵੀ ਖਾਲੀ ਆ ਤਾਂ ਜਾਂਦਾ ਵੀ ਖਾਲੀ ਹੈ। ਤਾਂ ਵਿੱਚ ਵਿਚਾਲੇ ਜਿਹੜਾ ਜਿੰਨੀ ਉਹਦੀ ਜ਼ਿੰਦਗੀ ਹੁੰਦੀ ਆ, ਅਤੇ ਆਪਣਾ ਉਹ ਕਈ ਕੁਛ ਦੇ ਜਾਂਦਾ ਆ, ਯਾਦਾਂ ਦੇ ਜਾਂਦਾ ਆ। ਯਾਦਾਂ ਕਈ ਚੰਗੀਆਂ ਹੁੰਦੀਆਂ ਆ, ਕਈ ਮਾੜੀਆਂ ਵੀ ਹੋ ਸਕਦੀਆਂ ਆ, ਸੁਭਾਅ 'ਤੇ ਹੁੰਦਾ ਆ। ਹਰ ਇੱਕ ਬੰਦੇ ਦਾ ਸੁਭਾਅ ਵੱਖਰਾ ਵੱਖਰਾ ਹੁੰਦਾ ਹੈ। ਕਈਆਂ ਦਾ ਸੁਭਾਅ ਚੰਚਲ ਹੁੰਦਾ ਆ, ਹੱਸਦੇ ਖੇਡਦੇ ਉਮਰ ਉਹਨਾਂ ਦੀ ਬਹੁਤ ਸੋਹਣੀ ਜਿੰਨੀ ਹੁੰਦੀ ਆ, ਹੱਸਦੇ ਖੇਡਦੇ ਕੱਢ ਲੈਂਦੇ ਆ। ਦੁੱਖ ਵੀ ਹੋਵੇ ਤਾਂ ਹੱਸ ਕੇ ਉਹ ਛੁਪਾ ਲੈਂਦੇ ਆ।
ਜਿੱਦਾਂ ਕਹਿੰਦੇ ਆ ਕਿਉਂ ਪ੍ਰੇਮ ਵੰਡਦਾ ਹੈ, ਕਿਉਂਕਿ ਉਹਦੀ ਫਿਦਰਤ ਵੰਡਣ ਦੀ ਸੀਗੀ। ਜਿਹੜਾ ਪ੍ਰੇਮ ਪਿਆਰ ਵੰਡਦਾ ਉਹਦੀ ਫਿਦਰਤ ਇੱਦਾਂ ਹੁੰਦੀ ਆ, ਤਾਂ ਜੋ ਉਹਦੀ ਫਿਦਰਤ ਆ ਉਹਦੇ ਹਿਸਾਬ ਨਾਲ ਹੀ ਉਹ ਵੰਡਦਾ ਆ। ਅਤੇ ਬਾਕੀ ਜਿਹੜੀ ਵੰਡਣ ਦੀ ਹੁੰਦੀ ਆ, ਜੇ ਕੋਈ ਚੀਜ਼ ਵੰਡਣ ਵੰਡਣ ਦਾ ਮਤਲਬ ਇਹ ਹੁੰਦਾ ਆ ਵੀ ਤੁਸੀਂ ਦਾਨ ਪੁੰਨ ਕਰਦੇ ਆ, ਜੇ ਤੁਸੀਂ ਤੁਹਾਡੇ ਕੋਲ ਹੈਗਾ ਆ ਤੁਸੀਂ ਕਰ ਸਕਦੇ ਆ ਤਾਂ ਹੀ ਤੁਸੀਂ ਕਰਦੇ ਆ ਨਾ, ਉੱਦਾਂ ਤਾਂ ਤੁਸੀਂ ਕਰਨਾ ਨਹੀਂ ਕੁਛ ਵੀ ਕਰ ਨਹੀਂ ਸਕਦੇ ਹੈਗੇ। ਬਸ ਇਹ ਵੀ ਜਿੱਦਾਂ ਇੱਕ ਤਰ੍ਹਾਂ ਪਿਆਰ ਜਿਹੜਾ ਹੈਗਾ ਆ, ਪ੍ਰੇਮ ਆ, ਇਹ ਵੀ ਕੋਈ ਕੋਈ ਕਰਦਾ ਆ, ਸਾਰੇ ਨਹੀਂ ਕਰਦੇ। ਆਪਣੀ ਆਪਣੀ ਜ਼ਿੰਦਗੀ 'ਚ ਜੋ ਵੀ ਹਾਲਾਤ ਹੁੰਦੇ ਆ ਬਸ ਤੁਰੇ ਜਾਂਦੇ ਆ। ਜਿੱਦਾਂ ਕਹਿੰਦੇ ਆ ਇੱਕ ਤੂੰ ਕਿਸੇ ਦੂਜੇ ਦੇ ਨਸੀਬ ਦੀ ਗੱਲ ਨਾ ਕਰ। ਅੱਗੇ ਕੋਲ ਵੱਲ ਵੱਧਦੇ ਹਾਂ। ਹੈਲੋ ਜੀ, ਕਾਂਸ਼ੀ ਟੀਵੀ ਦੇ ਵਿਹੜੇ ਵਿੱਚ ਸਵਾਗਤ ਹੈ ਜੀ। ਹੈਲੋ ਜੀ, ਜੈਗਰਦੇਵ ਧੰਨ ਗੁਰਦੇਵ ਮੇਰੀ ਭੈਣ ਜੀ, ਕਿੱਦਾਂ ਤੁਸੀਂ? ਜੈਗਰਦੇਵ ਧੰਨ ਗੁਰਦੇਵ ਚਰਨ ਕੌਰ ਜੀ, ਤੁਸੀਂ ਠੀਕ ਠਾਕ ਆ? ਹਾਂਜੀ ਠੀਕ ਆ ਭੈਣ ਜੀ, ਆਪ ਜੀ ਨੂੰ ਦੇਖ ਕੇ ਤਾਂ ਅਸੀਂ ਆਪੇ ਠੀਕ ਹੋ ਜਾਈਦਾ। ਤੁਸੀਂ ਆ ਜਾਂਦੇ ਆ ਸਾਨੂੰ ਵੀ ਬਹੁਤ ਸੋਹਣਾ ਲੱਗਦਾ ਆ ਗੱਲਬਾਤ ਕਰਕੇ। ਹਾਂਜੀ, ਜ਼ਿੰਦਗੀ ਤਾਂ ਇੱਦਾਂ ਦੀ, ਤੁਹਾਨੂੰ ਪਤਾ ਕਿੱਦਾਂ ਦੀਆਂ ਜ਼ਿੰਦਗੀਆਂ ਆ। ਹਾਂਜੀ, ਪਰ ਸਾਨੂੰ ਵੀ ਬਹੁਤ ਖੁਸ਼ੀ ਹੋ ਜਾਂਦੀ ਜੇ ਆਪ ਜੀ ਆਉਂਦੇ ਆ ਨਾ। ਹਾਂਜੀ, ਬਹੁਤ ਸਾਨੂੰ ਚਾਅ ਚੜ ਜਾਂਦਾ ਆ ਤੇ ਸਾਡੀ ਭੈਣ ਆ ਗਈ ਆ ਤੇ ਮਾੜਾ ਮੋਟਾ ਜੀ ਦੂਜੇ ਪਾਸੇ ਤੁਰ ਪੈਂਦਾ ਆ ਨਾ। ਹਾਂਜੀ, ਤੇ ਬਹੁਤ ਚੰਗਾ ਲੱਗਦਾ ਆ। ਆ ਹੁਣੇ ਦੇਖ ਲਓ ਉਹੀ ਗੱਲ ਹੋ ਜਾਂਦੀ ਮੇਰੀ ਨਾ। ਹਾਂਜੀ, ਉਹ ਨਿਕਲ ਕੇ ਗਈ ਇੱਥੋਂ ਨਰਸ। ਅੱਛਾ, ਤੇ ਉਹ ਜਿਹੜੀ ਮੇਰੀ ਬੁੱਕ ਸੀ ਨਾ, ਉਹ ਵੀ ਬਾਜੀ ਬੋਲੇ ਪੇਜ ਪੂਜ ਅਲੱਗ ਹੋ ਜਾਂਦੇ ਆ। ਹਾਂਜੀ, ਤੇ ਕਹਿਣਾ ਮੈਂ ਕੁਛ ਹੁੰਦਾ ਤਾਂ ਕਹਿ ਦਿੰਦੀ ਹੋਰ ਕੁਛ। ਕੋਈ ਨੀ, ਆਪਣੀ ਸਿਹਤ ਦਾ ਖਿਆਲ ਰੱਖਿਆ ਕਰੋ। ਹਾਂਜੀ ਹਾਂਜੀ ਭੈਣ ਜੀ, ਤੁਹਾਡੀਆਂ ਦੁਆਵਾਂ ਦੇ ਨਾਲ ਹੀ ਆ ਆਪਾਂ ਨਾ, ਤੁਹਾਡੇ ਆਸਰੇ ਅਸੀਂ ਤੁਰੇ ਫਿਰਦੇ ਆ। ਤੁਹਾਨੂੰ ਤੰਦਰੁਸਤੀ ਰੱਖੇ ਵਾਹਿਗੁਰੂ। ਇੱਕ ਸੈਕਿੰਡ ਮੈਨੂੰ ਦਿਓ, ਮੈਂ ਦੂਜੇ ਹੱਥ ਨਾਲ ਕੱਢਦੀ ਆ। ਹਾਂਜੀ, ਤੇ ਪਰਮਾਤਮਾ ਸਾਨੂੰ ਵੀ ਚੜ੍ਹਦੀ ਕਲਾ ਰੱਖੇ ਜੀ। ਹੈਲੋ ਜੀ, ਹਾਂਜੀ, ਮੇਰਾ ਖਿਆਲ ਡਰੋਪ ਹੋ ਗਈ ਆ ਕੋਲ, ਅਤੇ ਤੁਸੀਂ ਵੀ ਆ ਸਕਦੇ ਆ, ਸਕਰੀਨ ਦੇ ਮੂਹਰੇ ਟੈਲੀਫੋਨ ਨੰਬਰ ਆ ਰਿਹਾ। ਅਤੇ ਜਿੱਦਾਂ ਮੈਂ ਗੱਲ ਕਰਦੀ ਸੀ, ਤੂੰ ਕਿਸੇ ਦੂਜੇ ਦੇ ਨਸੀਬ ਦੀ ਗੱਲ ਨਾ ਕਰ, ਜੇ ਤੂੰ ਚਾਹੇ ਤਾਂ ਰੱਬ ਤੋਂ ਵਧੀਆ ਲੇਖ ਲਿਖਵਾ ਸਕਦਾ ਆ। ਹੈਲੋ ਜੀ, ਹੈਲੋ ਜੀ, ਹੈਲੋ ਜੀ, ਉਹ ਤਾਂ ਹੁਣ ਕਿਤੇ ਦੀਆਂ ਕਿਤੇ ਗੱਲਾਂ ਪਹੁੰਚ ਜਾਂਦੀਆਂ ਆ। ਆਪ ਜੀ ਨੂੰ ਜੀ ਆਇਆਂ ਨੂੰ ਕਹਿੰਦੇ ਆ ਤੇ ਗੁਰੂ ਨਾਨਕ ਜੀ ਦਾ ਦਿਨ ਹੋ ਕੇ ਗਿਆ ਬਾਬਾ ਜੀ ਦਾ। ਹਾਂਜੀ, ਤੇ ਸਾਰਿਆਂ ਨੂੰ ਲੱਖ ਲੱਖ ਮੇਰੇ ਵੱਲੋਂ ਵਧਾਈ ਆ ਨਾ। ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ। ਸਾਰੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਰੱਖੇ। ਹਾਂਜੀ, ਬਸ ਏਦਾਂ ਤੁਸੀਂ ਭੈਣ ਜੀ ਆਉਂਦੇ ਰਹੋ। ਹਾਂਜੀ, ਤੇ ਸਾਡਾ ਵੀ ਫੇ ਬਹੁਤ ਫਰਕ ਪੈ ਜਾਂਦਾ ਜੋ ਤੁਸੀਂ ਆਪ ਆਉਂਦੇ ਆ ਨਾ। ਹਾਂਜੀ, ਤੇ ਤਕਰੀਬਨ ਜਿੱਦਾਂ ਕਹਿੰਦੇ ਹੁੰਦੇ ਨਾ ਮੁਰਦਿਆਂ 'ਚ ਜਾਨ ਪੈ ਜਾਂਦੀ ਆ, ਬਹੁਤ ਅੱਛਾ ਲੱਗਦਾ ਆ ਨਾ। ਤੰਦਰੁਸਤ ਰਹੋ ਤੁਸੀਂ ਵੀ। ਤੁਹਾਨੂੰ ਪਤਾ ਜਦੋਂ ਜਿੱਦਾਂ ਕਹਿੰਦੇ ਹੁੰਦੇ ਆ ਨਾ, ਜਦੋਂ ਕੋਈ ਹੁੰਦਾ ਨਾ ਕੋਲ ਬੋਲੀ ਚੱਲਣ, ਫਿਰ ਬੰਦਾ ਆਟੋਮੈਟਿਕ ਠੀਕ ਜਿਹਾ ਹੋਣ ਲੱਗ ਪੈਂਦਾ ਆਪਣੇ ਆਪ ਨੂੰ। ਇਦਾਂ ਹੀ ਆ, ਚਰਨ ਕੌਰ ਜੀ ਸਰੀਰ ਦੇ ਨਾਲ ਹੀ ਚੱਲਦੇ ਆ। ਹਾਂਜੀ, ਤੁਸੀਂ ਇੱਕ ਟੌਪਿਕ ਜਿਹਾ ਸੁਣਾਉਂਦੇ ਸੀ ਜੀ, ਜਿੱਦਾਂ ਜਿਹੜੇ ਘਰਾਂ ਦੇ ਜੀ ਚਲੇ ਜਾਂਦੇ ਆ। ਹਾਂਜੀ, ਤੇ ਉਹ ਸਹੀ ਗੱਲ ਆ ਭੈਣ ਜੀ, ਆਪ ਤਾਂ ਚਲੇ ਜਾਂਦੇ ਆ ਪਰ ਜਿਹੜੇ ਮਗਲੇ ਉਹਨਾਂ ਨੂੰ ਵੀ ਬਹੁਤ ਦੁੱਖ ਲੱਗਦਾ। ਹਾਂਜੀ, ਇਹ ਤਾਂ ਭੁੱਲਦਾ ਨਹੀਂ ਨਾ, ਇੱਕ ਜੀ ਜਾਵੇ ਕੋਈ ਉਮਰਾਂ ਭੋਗ ਕੇ ਜਾਵੇ ਤਾਂ ਵੱਖਰੀ ਗੱਲ ਆ ਨਾ। ਜਦੋਂ ਉੱਪਰੋਂ ਸਾਰੀ ਕੁਛ ਨਾ ਕੁਛ ਹੋ ਜਾਂਦਾ ਹੈ ਨਾ, ਤੇ ਬਹੁਤ ਹੀ ਜਾਣੀ ਆਪਣੇ ਆਪ ਨੂੰ ਨਾ, ਕਈ ਤਾਂ ਦੱਸੋ ਤਾਂ ਕੀ ਹੋ ਰਿਹਾ ਆ, ਪਰ ਆਪਾਂ ਕਈ ਚਲੋ ਸਾਰਿਆਂ ਦੇ ਨਾਲ ਹੀ ਆ ਨਾ, ਸਾਰਿਆਂ ਦੇ ਨਾਲ ਹੀ ਆ। ਇਹ ਤਾਂ ਦੇਖੋ ਜੀ, ਆਈ ਚਲਾਈ ਹੈਗੀ ਆ ਭੈਣ ਜੀ। ਜਦੋਂ ਨਾ ਕੋਈ ਜੰਗ ਜੇ ਜਾਈ ਜਾਂਦੇ ਨਾ, ਫਿਰ ਬਹੁਤ ਸੱਟ ਲੱਗਦੀ ਹੈ। ਸੱਟ ਤਾਂ ਲੱਗਦੀ ਹੈ। ਜਿੱਦਾਂ ਹੁਣ ਮੈਂ ਹੋਰ ਨਹੀਂ ਕਿਸੇ ਨੂੰ ਤੰਗ ਕਰਨਾ ਚਾਹੁੰਦੀ, ਠੀਕ ਹੈ ਜੋ ਮਹਾਰਾਜ ਨੇ ਲਿਖਿਆ ਉਹ ਸਾਡੇ ਨਾਲ ਭੋਗਣਾ ਪੈਣਾ। ਹਾਂਜੀ ਹਾਂਜੀ, ਤੇ ਫਿਰ ਮੈਂ ਇੱਧਰ ਚੱਲਦੀ ਹਾਂ। ਪਿਆਰ ਨਾਲ ਹੈ ਦੋਸਤੋ ਜੀ, ਪਿਆਰ ਨਾਲ ਹੈ ਦੋਸਤੋ ਜਗ ਰੋਸ਼ਨ ਜੀ, ਇੱਕ ਦੂਜੇ ਦੇ ਨਾਲ ਪਿਆਰ ਕਰ ਲਓ। ਪਿਆਰ ਕਰ ਲਓ, ਹਾਂਜੀ, ਇੱਕ ਦੂਜੇ ਦੇ ਨਾਲ ਪਿਆਰ ਕਰ ਲਓ ਜੀ। ਜੇ ਕਿਸੇ ਵੀਰ ਤੋਂ ਜੀ, ਜੇ ਕਿਸੇ ਵੀਰ ਤੋਂ ਗਲਤੀ ਜੇ ਹੋ ਜਾਂਦੀ ਆ, ਹਾਂਜੀ, ਬਹਿ ਕੇ ਅਮਾਨ ਦੇ ਨਾਲ ਵਿਚਾਰ ਕਰ ਲਓ। ਵਿਚਾਰ ਕਰ ਲਓ, ਹਾਂਜੀ ਸਹੀ ਗੱਲ, ਵਿਚਾਰ ਕਰ ਲਓ। ਹਾਂਜੀ, ਲੜ ਝਗੜ ਕੇ ਜੱਗ ਤੋਂ ਕੀ ਲੈ ਜਾਣਾ? ਕੁਛ ਨੀ, ਲੜ ਝਗੜ ਕੇ ਜੱਗ ਤੋਂ ਕੀ ਲੈ ਜਾਣਾ ਜੀ।
ਕਾਲ ਸਕੋਤਾ ਹਾਂਜੀ ਕਾਲ ਸਕੋਤਾ ਇੱਕ ਤਾਂ ਯਾਰ ਕਰ ਲੋ ਹਾਂਜੀ ਸਹੀ ਗੱਲ ਹੈ ਕਾਲ ਸਕੋਤਾ ਇੱਕ ਤਾਂ ਯਾਰ ਕਰ ਲੋ ਹਾਂਜੀ ਸਫਰੀ ਦੁਨੀਆਂ ਹੈ ਸਫਰੀ ਦਾ ਲਿਖਿਆ ਜੀ ਹਾਂਜੀ ਸਫਰੀ ਦੁਨੀਆਂ ਹੈ ਇਹ ਮੇਲਾ ਹਾਂਜੀ ਸਫਰੀ ਦੁਨੀਆਂ ਹੈ ਇਹ ਮੇਲਾ ਚਾਰ ਦਿਨ ਦਾ ਜੀ ਮੇਲਾ ਹੈ ਚਾਰ ਦਿਨ ਦਾ ਹੱਸ ਖੇਡ ਕੇ ਵਕਤ ਗੁਜ਼ਾਰ ਕਰ ਲੋ ਹੱਸ ਖੇਡ ਕੇ ਵਕਤ ਗੁਜ਼ਾਰ ਕਰ ਲੋ ਪਿਆਰ ਨਾਲ ਹੈ ਦੋਸਤੋ ਜਗ ਰੋਸ਼ਨ ਹਾਂਜੀ ਇੱਕ ਦੂਜੇ ਦੇ ਨਾਲ ਪਿਆਰ ਕਰ ਲੋ ਇੱਕ ਦੂਜੇ ਦੇ ਨਾਲ ਪਿਆਰ ਕਰ ਲੋ ਆਪਾਂ ਕੀ ਲੈ ਜਾਣਾ ਭੈਣ ਜੀ ਕੁਛ ਨੀ ਲੈ ਕੇ ਜਾਣਾ ਨਾ ਜਾਣੀ ਇੰਨਾ ਹੁੰਦਾ ਆ ਵੀ ਟਾਈਮ ਨਾਲ ਬੰਦਾ ਨਾ ਇੱਕ ਅੱਜ ਕੱਲ ਦੁਨੀਆਂ ਦੇ ਵਿੱਚ ਏਦਾਂ ਆ ਮੇਰੀ ਭੈਣ ਜੀ ਮੈਂ ਟਾਈਮ ਨਾਲ ਲੈਂਦੀ ਆ ਹਾਂਜੀ ਤੇ ਜਿਹੜੀ ਦੁਨੀਆਂ ਨਾ ਇਹ ਅੱਜ ਕੱਲ ਮਤਲਬ ਦੀ ਬਹੁਤ ਹੋ ਗਈ ਬਸ ਬਸ ਇਹ ਤਾਂ ਗੱਲ ਆ ਇੱਥੋਂ ਤਾਂ ਮਾਰ ਖਾਂਦੇ ਆਪਾਂ ਇੱਥੋਂ ਬੰਦਾ ਨਾ ਫਿਰ ਜ਼ਿਆਦੇ ਬਹੁਤ ਹੀ ਹੋ ਜਾਂਦਾ ਵੀ ਦੱਸੋ ਤਾਂ ਕੀ ਹੋ ਰਿਹਾ ਆ ਲੋਕਾਂ ਨੂੰ ਆਪਾਂ ਭੈਣ ਜੀ ਕਿਹੜਾ ਕਿਸੇ ਤੋਂ ਕੁਛ ਲੈਣਾ ਆ ਮਾੜੀ ਮੋਟੀ ਰੋਟੀ ਸਾਨੂੰ ਸਤਿਗੁਰ ਇੰਨਾ ਦਿੰਦੇ ਆ ਹਾਂਜੀ ਹਾਂਜੀ ਜਿੰਨੇ ਭੈਣ ਭਾਈ ਆ ਸਾਰੇ ਹੀ ਜਿੱਦਾਂ ਇੱਕ ਦੂਜੇ ਨੂੰ ਗਵਰਨਮੈਂਟ ਪੈਸੇ ਦਿੰਦੀ ਆ ਫਿਰ ਵੀ ਅਸੀਂ ਇੱਕ ਦੂਜੇ ਨਾਲ ਏਦਾਂ ਜੈਲਸਾਂ ਹੀ ਕਰਨੀਆਂ ਆ ਕੋਈ ਗੱਲ ਨੀ ਕੋਈ ਬਾਤ ਨੀ ਤੇ ਫਿਰ ਸਾਨੂੰ ਚੰਗਾ ਨੀ ਲੱਗਦਾ ਫਿਰ ਬੰਦਾ ਨਾ ਕਹਿ ਦਿੰਦਾ ਆ ਇਹ ਅੱਜ ਕੱਲ ਭੈਣ ਜੀ ਪਤਾ ਕੀ ਆ ਇਹ ਸਮਝ ਨੀ ਮੈਨੂੰ ਤਾਂ ਲੱਗਦੀ ਜਦੋਂ ਕੋਈ ਵੀ ਹੋਵੇ ਮੈਂ ਛੇਤੀ ਚੜੀ ਨਾ ਮੇਰੇ ਚ ਇਹ ਭੈੜ ਮੈਂ ਛੇਤੀ ਚੜੀ ਉਹਦਾ ਯਕੀਨ ਕਰ ਲੈਂਦੀ ਜਦੋਂ ਯਕੀਨ ਕਰੀ ਜਾਓ ਅਗਲੇ ਦੇ ਕੰਮ ਸੂਤ ਹੋ ਜਾਂਦੇ ਆ ਤੇ ਉਹ ਗਲੀ ਵੀ ਨੀ ਲੰਘਦੇ ਕਿੱਥੋਂ ਅਸੀਂ ਅੱਜ ਤੱਕ ਕਿਸੇ ਬੇਖੂਬ ਨਗਾ ਕੇ ਚਲੇ ਜਾਂਦੇ ਹਾਂਜੀ ਇੱਕ ਨਾਲ ਦੋ ਮੇਰੇ ਬੱਚੇ ਕਹਿੰਦੀਆਂ ਨੇ ਕੁੜੀਆਂ ਮਾਮ ਜੇ ਅਸੀਂ ਤੈਨੂੰ ਕਹੀਏ ਤੂੰ ਕਹਿੰਦੇ ਨੀ ਹਾਓ ਇਹ ਹਾਓ ਕਹਿਣ ਦਾ ਜ਼ਮਾਨਾ ਨੀ ਹੈਗਾ ਖੁਸ਼ ਖੁਦ ਘਰਾਂ ਦੇ ਕਰਦੇ ਆਪਾਂ ਦੇ ਨਾਲ ਕਹਿਣਾ ਪੈਂਦਾ ਆ ਚਰਨ ਕੌਰ ਜੀ ਕਹਿਣਾ ਪੈਂਦਾ ਮੇਰੀ ਭੈਣ ਜੀ ਜਿੱਦਾਂ ਨਾ ਕੋਈ ਕਹਿੰਦੇ ਤੀਵੀਆਂ ਕੇ ਸਹੁਰਿਆਂ ਨੂੰ ਲੈਂਦੀਆਂ ਆ ਤੇ ਸਹੁਰਿਆਂ ਦੀਆਂ ਫੈਮਿਲੀ ਏਦਾਂ ਆ ਹਾਂਜੀ ਜਿਹੜੇ ਆਪਣੇ ਪੇਕਿਆਂ ਦੇ ਉਹ ਵੀ ਨੀ ਕੋਈ ਕੋਈ ਇਦਾਂ ਦੇ ਨਿਕਲ ਜਾਂਦੇ ਆ ਸਾਰੇ ਪਾਸੇ ਏਦਾਂ ਹੀ ਆ ਏਦਾਂ ਹੀ ਮੇਰੀ ਭੈਣ ਜੀ ਇੰਨੀਆਂ ਠੋਕਰਾਂ ਲਾਉਂਦੇ ਤਾਂ ਬੰਦਾ ਜੀਣ ਵਾਲਾ ਨੀ ਰਹਿੰਦਾ ਹੈਗਾ ਇੰਨਾ ਮਤਲਬ ਕੱਢ ਕੇ ਇੰਨਾ ਮਤਲਬ ਕੱਢ ਕੇ ਤੂੰ ਕੌਣ ਤਾਂ ਮੈਂ ਕੰਡੋਰ ਵੀ ਨੀ ਕੋਈ ਦੇਖਦਾ ਤਾਂ ਕੋਈ ਟੈਲੀਫੋਨ ਨੀ ਕਰਦਾ ਥੈਂਕ ਯੂ ਮੇਰੀ ਭੈਣ ਜੀ ਮੈਂ ਬਹੁਤ ਟਾਈਮ ਲੈ ਲੈਂਦੀ ਜਦੋਂ ਵੀ ਆਉਂਦੀ ਹਾਂ ਥੈਂਕ ਯੂ ਥੈਂਕ ਯੂ ਕਲਰ ਰੱਖੇ ਸਾਰਿਆਂ ਨੂੰ ਆਉਣ ਵਾਲਿਆਂ ਨੂੰ ਜੈ ਕਰਦੇ ਧੰਨ ਕਰਦੇ ਸਵਾਗਤ ਰਹਿ ਮੇਰੀ ਭੈਣ ਜੀ ਤੁਹਾਡੇ ਆਸਰੇ ਅਸੀਂ ਟਾਈਮ ਬਹੁਤ ਸੋਹਣਾ ਕਰਦੇ ਮੇਰੀ ਭੈਣ ਜੀ ਥੈਂਕ ਯੂ ਜੀ ਥੈਂਕ ਯੂ ਜੈ ਗੁਰਦੇਵ ਧੰਨ ਗੁਰਦੇਵ ਚਰਨ ਕੌਰ ਜੀ ਆਪਣੇ ਦਿਲ ਦੀ ਗੱਲ ਇਹ ਕਰਕੇ ਜਾਂਦੇ ਆ ਬਹੁਤ ਸੋਹਣਾ ਲੱਗਦਾ ਆ ਅਤੇ ਹਊ ਪਰੇ ਜਿਹੜੀ ਗੱਲ ਕਰਦੇ ਕਹਿਣਾ ਵੀ ਪੈ ਜਾਂਦਾ ਆ ਹੁਣ ਕਰੇ ਕੇ ਬੰਦਾ ਹੈ ਨਾ ਹੈ ਤਾਂ ਸਹੀ ਗੱਲ ਆ ਇਹਨਾਂ ਦੀ ਮਤਲਬ ਦੀ ਹੋ ਗਈ ਦੁਨੀਆ ਜਿੱਦਾਂ ਮੈਂ ਅੱਜ ਗੱਲਬਾਤ ਸ਼ੁਰੂਆਤ ਹੀ ਇੱਦਾਂ ਦੀ ਕੀਤੀ ਆ ਰੱਬ ਨੂੰ ਵੀ ਭੁੱਲ ਗਏ ਆ ਲੋਕ ਤਾਂ ਫਿਰ ਹੁਣ ਜਿੱਦਾਂ ਕਈ ਵਾਰੀ ਕਹਿੰਦੇ ਹੁੰਦੇ ਜੇ ਰੱਬ ਲਾਗੇ ਹੁੰਦਾ ਤਾਂ ਉਹਨੂੰ ਵੀ ਵੇਚ ਕੇ ਉਹਨੇ ਖਾ ਲੈਣਾ ਸੀ ਕੋਈ ਪਤਾ ਨਹੀਂ ਦੁਨੀਆ ਇੱਦਾਂ ਦੀ ਹੋ ਗਈ ਆ ਪਹਿਲਾਂ ਵੀ ਤਾਂ ਲੋਕ ਸੀਗੇ ਹੀ ਪਹਿਲਾਂ ਜਿਹੜੇ ਲੋਕ ਸੀਗੇ ਉਹ ਦਿਲ ਦੇ ਬੜੇ ਸੱਚੇ ਸੀਗੇ ਰਿਸ਼ਤੇ ਬੜੇ ਪੱਕੇ ਸੀਗੇ ਰਿਸ਼ਤੇ ਬੜੇ ਮਜ਼ਬੂਤ ਹੁੰਦੇ ਸੀਗੇ ਬੜੇ ਪੱਕੇ ਹੁੰਦੇ ਸੀਗੇ ਇੰਨੇ ਪੱਕੇ ਹੁੰਦੇ ਸੀਗੇ ਇੱਕ ਦੂਜੇ ਨਾਲ ਪਿਆਰ ਬਹੁਤ ਸੀਗਾ ਇਕੱਠੇ ਬਹਿੰਦੇ ਉੱਠਦੇ ਸੀਗੇ ਖਾਂਦੇ ਪੀਂਦੇ ਸੀਗੇ ਆਂਢੀ ਗੁਆਂਢੀ ਵੀ ਸੀਗੇ ਆਂਢੀ ਗੁਆਂਢੀ ਨਾਲ ਬੜਾ ਪਿਆਰ ਸੀਗਾ ਹੁਣ ਤਾਂ ਕੋਈ ਬੁਲਾਉਂਦਾ ਹੀ ਨਹੀਂ ਜਾਵੇ ਵੀ ਤਾਂ ਕਹਿਣ ਦੇ ਲੈ ਅੱਗੇ ਕੋਈ ਬਾਹਰੋਂ ਜਾਂਦਾ ਸੀਗਾ ਸਾਰਾ ਪਿੰਡ ਇਕੱਠਾ ਹੋ ਜਾਂਦਾ ਸੀਗਾ ਹੁਣ ਉਹ ਗੱਲਾਂ ਹੈ ਨਹੀਂ ਗਈਆਂ ਪਤਾ ਨਹੀਂ ਕਿੱਥੇ ਲੋਪ ਹੋ ਗਈਆਂ ਅਤੇ ਡਰ ਵੀ ਹੁੰਦਾ ਸੀ ਇੱਕ ਦੂਸਰੇ ਦਾ ਪਿੰਡ ਦੇ ਵਿੱਚ ਇੱਕ ਦੂਸਰੇ ਦਾ ਡਰ ਵੀ ਹੁੰਦਾ ਸੀ ਕਹਿਣਾ ਉਹ ਜੇ ਕੋਈ ਮਾੜੀ ਗੱਲ ਇੱਦਾਂ ਦੀ ਕਿਸੇ ਨੇ ਕਹਿਣੀ ਕਹਿਣਾ ਨਹੀਂ ਗਲਤ ਆ ਇਹ ਤੂੰ ਇੱਦਾਂ ਨਹੀਂ ਕਰਨੀ ਜੇ ਕਿਸੇ ਘਰ 'ਚ ਕੋਈ ਗੱਲ ਹੋ ਵੀ ਜਾਣੀ ਉਹਨੇ ਦੋ ਚਾਰ ਜਣਿਆਂ ਨੇ ਘਰ ਦੇ ਵਿੱਚ ਇਕੱਠੇ ਹੋ ਕੇ ਉਹਨੂੰ ਸਮਝਾ ਲੈਣਾ ਆਹ ਜਿਹੜੇ ਹੁਣ ਹਾਲਾਤ ਚੱਲੇ ਆ ਹੁਣ ਤਾਂ ਮਾੜੀ ਜਿਹੀ ਗੱਲ ਕੋਈ ਬਰਦਾਸ਼ਤ ਹੀ ਨਹੀਂ ਕਰਦਾ ਹੁਣ ਤਾਂ ਝੱਟ ਲੜਾਈਆਂ ਗਲਾਈਆਂ ਕੋਈ ਆਪਣਾ ਪਤਾ ਹੀ ਨਹੀਂ ਹੈ ਕੋਈ ਆਪਣੇ ਪਰਾਏ 'ਚ ਫਰਕ ਹੀ ਨਹੀਂ ਸਮਝਦਾ ਹੈਗਾ ਕੋਈ ਹੋਏ ਹੀ ਨਹੀਂ ਉਹ ਗੱਲਾਂ ਫਰਕ ਪਤਾ ਨਹੀਂ ਕੀ ਹੋ ਗਿਆ ਅੱਗੇ ਆਪਣੇ ਦਾ ਵੀ ਪਤਾ ਸੀਗਾ ਪਰਾਏ ਦਾ ਵੀ ਪਤਾ ਸੀਗਾ ਪਰ ਪਰਾਏ ਵੀ ਜਿਹੜੇ ਸੀ ਆਪਣੇ ਸੀਗੇ ਆਪਣੇ ਤਾਂ ਆਪਣੇ ਸੀਗੇ ਹੀ ਪਰਾਏ ਵੀ ਆਪਣੇ ਸੀਗੇ
ਹੁਣ ਤਾਂ ਆਪਣੇ ਵੀ ਪਰਾਏ ਹੋਏ ਆ ਅਤੇ ਕੁਛ ਨਹੀਂ ਦੁਨੀਆ ਦਾ ਪਤਾ ਲੱਗਦਾ ਹੈਗਾ ਅਤੇ ਰੱਬ ਵੀ ਪਰੇਸ਼ਾਨ ਆ ਉਹ ਕਿਹੜਾ ਨਹੀਂ ਹੈਗਾ ਹੁਣ ਜਿਨ ਉਹ ਵੀ ਦੇਖ ਕੇ ਹੈ ਉਹਨੂੰ ਕਿਹੜਾ ਹੈਰਾਨੀ ਨਹੀਂ ਹੈਗੀ ਉਹ ਤੁਹਾਡੇ ਵਿੱਚ ਆ ਤੁਹਾਨੂੰ ਲੱਭਣਾ ਆ ਤੋ ਤੁਸੀਂ ਆਪਣੇ ਵਿੱਚ ਹੀ ਲੱਭਣਾ ਉਹਨੂੰ ਵਿੱਚ ਹੀ ਪਾਉਣਾ ਆ ਲੱਭਣਾ ਤਾਂ ਹੀ ਹੈ ਨਾ ਜੇ ਤੁਸੀਂ ਉਸ ਰਾਹ 'ਤੇ ਚੱਲੂਗੇ ਉਹਦਾ ਕਿੱਥੋਂ ਲੱਭਣਾ ਉਹਨੇ ਜਿੱਦਾਂ ਮੈਂ ਗੱਲ ਕਰਦੀ ਸੀ ਜੇ ਤੂੰ ਕਿਸੇ ਦੂਜੇ ਦੇ ਨਸੀਬ ਦੀ ਗੱਲ ਨਾ ਕਰ ਜੇ ਤੂੰ ਚਾਹੇ ਤਾਂ ਰੱਬ ਤੋਂ ਵਧੀਆ ਲੇਖ ਲਿਖਵਾ ਸਕਦਾ ਲੇਖ ਤਾਂ ਹੀ ਲਿਖਵਾ ਹੋਣੇ ਆ ਜੇ ਤੂੰ ਸੱਚਾਈ 'ਤੇ ਚੱਲੇਂਗੇ ਸੱਚਾਈ 'ਤੇ ਚੱਲਣ ਦੀ ਲੋੜ ਆ ਝੂਠ ਫਰੇਬ ਤੋਂ ਬਚਣ ਦੀ ਲੋੜ ਆ ਕਿਸੇ ਨੂੰ ਪਿਆਰ ਪ੍ਰੇਮ ਕਰਨੇ ਦੀ ਲੋੜ ਆ ਅਤੇ ਕਿਸੇ ਦਾ ਆਏ ਨੂੰ ਕਿਸੇ ਨੂੰ ਦਰੋਂ ਖਾਲੀ ਨਾ ਮੋੜ ਅਗਲਾ ਕੀ ਪਤਾ ਕਿਹੜੀ ਆਸ ਤੱਕ ਕੇ ਤੇਰੇ ਦਰ 'ਤੇ ਆਉਂਦਾ ਆ ਬੰਦਾ ਉੱਦਾਂ ਨਹੀਂ ਕੋਈ ਆਸ ਤੱਕ ਕੇ ਹੀ ਜਾਂਦਾ ਜਦੋਂ ਕਿਸੇ ਨੂੰ ਮਿਲਣ ਵੀ ਜਾਂਦਾ ਆ ਪਰਾਉਣਾ ਵੀ ਕੋਈ ਜਾਂਦਾ ਆ ਤਾਂ ਵੀ ਉਹ ਆਸ ਤੱਕ ਕੇ ਜਾਂਦਾ ਆ ਮੇਰਾ ਖੂਨ ਆ ਮੇਰਾ ਰਿਸ਼ਤੇਦਾਰ ਆ ਮੈਂ ਉਹਨੂੰ ਮਿਲਿਆ ਵਾਂ ਅੱਗੇ ਤਾਂ ਲੋਕ ਪੱਗ ਵੱਟ ਭਰਾ ਬਣ ਜਾਂਦੇ ਹੁੰਦੇ ਸੀਗੇ ਕਹਿਣਾ ਇਹ ਪੱਗ ਵੱਟ ਭਰਾ ਪਰ ਉਹ ਵੀ ਧੁਰ ਨਿਭਾਉਂਦੇ ਸੀਗੇ ਹੁਣ ਤਾਂ ਆਪਣੇ ਨਹੀਂ ਬਣਦੇ ਤਾਂ ਪੱਗ ਵੱਟ ਦੀ ਤਾਂ ਗੱਲ ਹੀ ਛੱਡੋ ਤੁਸੀਂ ਉਹ ਵੀ ਬੜਾ ਪਿਆਰ ਪ੍ਰੇਮ ਹੁੰਦਾ ਸੀਗਾ ਜਿੱਦਾਂ ਕਹਿੰਦੇ ਆ ਮੁੱਦਤਾਂ ਦੀ ਕਮਾਈ ਦੀ ਢੇਰੀ ਉਸ ਮੋਹਰੇ ਲਾਉਣੀ ਪੈਂਦੀ ਏ ਤੂੰ ਅਜੇ ਮੈਂ ਦੇ ਰੌਲੇ ਵਿੱਚ ਫਸਿਆ ਏ ਇੱਥੇ ਤਾਂ ਤੂੰ ਵੀ ਗਵਾਉਣੀ ਪੈਂਦੀ ਆ ਮੁੱਦਤਾਂ ਦੀ ਕਮਾਈ ਦੀ ਢੇਰੀ ਉਸ ਦੇ ਮੋਹਰੇ ਲਾਉਣੀ ਪੈਂਦੀ ਆ ਤੂੰ ਮੈਂ ਦੇ ਚੱਕਰਾਂ 'ਚ ਕੀ ਲੈਣਾ ਫਸ ਕੇ ਇਹਦੇ 'ਚੋਂ ਨਿਕਲਣਾ ਚਾਹੀਦਾ ਆ ਇਹਦੇ ਵਿੱਚ ਕੁਛ ਨਹੀਂ ਰੱਖਿਆ ਆ ਜੇ ਕਹਿੰਦੇ ਗੁਰੂ ਵੱਲ ਧਿਆਨ ਜਦੋਂ ਦੁਨੀਆ ਨੂੰ ਚੰਗੇ ਲੱਗਣ ਦਾ ਯਤਨ ਕੀਤਾ ਤਾਂ ਕਿਸੇ ਨੂੰ ਚੰਗੇ ਨਾ ਲੱਗੇ ਜਦੋਂ ਇਹ ਯਤਨ ਛੱਡ ਗੁਰੂ ਵੱਲ ਧਿਆਨ ਜੋੜਨ ਦਾ ਯਤਨ ਕੀਤਾ ਤਾਂ ਸਭਨਾਂ ਦੇ ਮਨ ਨੂੰ ਭਾ ਗਏ ਜੇ ਤੁਸੀਂ ਗੁਰੂ ਵੱਲ ਧਿਆਨ ਕਰਦੇ ਹਾਂ ਅਤੇ ਜੋੜਨ ਦਾ ਕਰਦੇ ਹਾਂ ਅਤੇ ਫਿਰ ਤੁਸੀਂ ਆਪ ਹੀ ਲੋਕਾਂ ਦੇ ਮਨ ਨੂੰ ਭਾਉਂਦੇ ਹਾਂ ਜਦੋਂ ਕਿਤੇ ਆਪਾਂ ਗੁਰਦੁਆਰੇ ਜਾਂਦੇ ਹਾਂ ਕੀਰਤਨ ਹੁੰਦਾ ਆ ਗੁਰਬਾਣੀ ਦੀ ਵਿਆਖਿਆ ਕਰਦੇ ਆ ਅਤੇ ਆਪਣਾ ਧਿਆਨ ਇੱਕਦਮ ਉਹਦੇ ਨੂੰ ਹੋ ਜਾਂਦਾ ਆ ਇਸੇ ਕਰਕੇ ਹੋ ਜਾਂਦਾ ਆ ਕਿਉਂਕਿ ਉਹ ਜਿਹੜੀ ਵਿਆਖਿਆ ਹੁੰਦੀ ਆ ਉਹ ਸਾਡੇ ਮਨ ਨੂੰ ਛੂਹਦੀ ਆ ਮਨ ਨੂੰ ਛੂਹਦੀ ਆ ਅਤੇ ਅਸੀਂ ਉਹਦੇ ਨੂੰ ਜਾਂਦੇ ਹਾਂ ਉਹਦੇ ਨੂੰ ਇਸ ਕਰਕੇ ਅਸੀਂ ਜਾਂਦੇ ਹਾਂ ਕਰਕੇ ਸਾਨੂੰ ਉਸ ਤੋਂ ਸਿੱਖਿਆ ਮਿਲਦੀ ਆ ਸਿੱਖਿਆ ਜਿਹੜੀ ਮਿਲਦੀ ਆ ਅਸੀਂ ਉੱਥੇ ਤਾਂ ਸੁਣ ਲੈਂਦੇ ਹਾਂ ਗੁਰਦੁਆਰੇ 'ਚ ਬਹਿ ਕੇ ਸੁਣ ਲੈਂਦੇ ਮੰਦਰਾਂ 'ਚ ਬਹਿ ਕੇ ਸੁਣ ਲੈਂਦੇ ਹਾਂ ਪਰ ਉੱਥੇ ਅਸਰ ਨਹੀਂ ਕਰਦੇ ਉੱਥੇ ਸੁਣ ਕੇ ਉੱਥੇ ਛੱਡ ਆਉਂਦੇ ਹਾਂ ਕਈ ਗੱਲਾਂ ਜਿਹੜੀਆਂ ਹੁੰਦੀਆਂ ਲੜ ਬੰਨਣ ਵਾਲੀਆਂ ਹੁੰਦੀਆਂ ਹੈ ਜੇ ਅਸੀਂ ਇੱਕ ਇੱਕ ਗੱਲ ਵੀ ਲੜ ਬੰਨ ਲਈਏ ਤਾਂ ਫਿਰ ਕਾਫੀ ਕੁਛ ਬਦਲ ਸਕਦਾ ਆ ਅਤੇ ਸਾਨੂੰ ਬਦਲਣੇ ਦੀ ਲੋੜ ਵੀ ਹੈਗੀ ਆ ਕਿਉਂਕਿ ਜੇ ਅਸੀਂ ਬਦਲਾਂਗੇ ਤਾਂ ਫਿਰ ਹੀ ਸਾਰਾ ਕੁਛ ਬਦਲੂਗਾ ਜਿੱਦਾਂ ਹੁਣ ਇੱਥੇ ਕਾਂਸ਼ੀ ਟੀ ਵੀ ਆ ਕਾਂਸ਼ੀ ਟੀ ਵੀ 'ਤੇ ਕਾਫੀ ਪ੍ਰੋਗਰਾਮ ਆਉਂਦੇ ਆ ਆਪਣੇ ਆਪਣੇ ਜਿੰਨੇ ਵੀ ਆਉਂਦੇ ਆ ਪ੍ਰੋਗਰਾਮ ਲੈ ਕੇ ਸਾਰੇ ਆਪਣੀ ਸੋਚ ਦੇ ਸਮਝ ਦੇ ਮੁਤਾਬਕ ਮੈਂ ਵੀ ਆਪਣੀ ਜਿੰਨੀ ਕੁ ਮੈਨੂੰ ਸਮਝਿਆ ਮੈਂ ਵੀ ਉਸੇ ਹਿਸਾਬ ਨਾਲ ਲੈ ਕੇ ਆਉਂਦੀ ਹਾਂ ਹੋ ਸਕਦਾ ਕਿਸੇ ਨੂੰ ਪਸੰਦ ਨਾ ਵੀ ਆਵੇ ਕਿਸੇ ਨੂੰ ਪਸੰਦ ਵੀ ਆਵੇ ਤਾਂ ਇਹਦੇ ਵਿੱਚ ਅਸੀਂ ਕੋਸ਼ਿਸ਼ ਕਰੀਦੀ ਆ ਅਸੀਂ ਇਹ ਵੀ ਕਹੀਦਾ ਜੇ ਕਿਤੇ ਉਹ ਸਾਡੇ ਕੋਲ ਗਲਤੀ ਹੋ ਗਈ ਆ ਤਾਂ ਅਸੀਂ ਹੱਥ ਜੋੜ ਕੇ ਮਾਫ਼ੀ ਮੰਗਦੇ ਹਾਂ ਅਸੀਂ ਉਸ ਗਲਤੀ ਦਾ ਵੀ ਸੁਧਾਰ ਕਰਨ ਨੂੰ ਤਿਆਰ ਹਾਂ ਕਿਉਂਕਿ ਬੰਦਾ ਇਨਸਾਨ ਆ ਗਲਤੀਆਂ ਦਾ ਪੁਤਲਾ ਆ ਹੋ ਵੀ ਜਾਂਦੀਆਂ ਆ ਜਿੱਦਾਂ ਕਈ ਗੱਲਾਂ ਹੁੰਦੀਆਂ ਆ ਗੁਰੂ ਜਿਹੜੇ ਆ ਗੁਰੂ ਸਾਨੂੰ ਸਿੱਖਿਆ ਹੀ ਦੇ ਕੇ ਗਏ ਆ ਉਹ ਵੀ ਜੋੜਨੇ ਦੀ ਗੱਲ ਕਰਕੇ ਗਏ ਆ ਪਰ ਜਿਹੜੇ ਅਸੀਂ ਹਾਂ ਅਸੀਂ ਹੋਰ ਹੀ ਰਾਹਾਂ 'ਤੇ ਤੁਰੇ ਫਿਰਦੇ ਹਾਂ ਜੇ ਜਿਹੜਾ ਸਾਡਾ ਗੁਰੂ ਆ ਤੁਸੀਂ ਇੱਕ ਗੁਰੂ ਦੇ ਹੋ ਕੇ ਰਹੋ ਤਾਂ ਮੈਂ ਕਹਿੰਦੀ ਹਾਂ ਤੁਸੀਂ ਤਰ ਜਾਓਗੇ ਥਾਂ ਥਾਂ ਭਟਕਣ ਵਿੱਚ ਕੋਈ ਫਾਇਦਾ ਨਹੀਂ ਹੈਗਾ ਅਸੀਂ ਅੱਗੇ ਕੋਲ ਵੱਲ ਵੱਧਦੇ ਹਾਂ ਹੈਲੋ ਜੀ ਹੈਲੋ ਹੈਲੋ ਜੀ ਕਾਂਸ਼ੀ ਟੀਵੀ ਦੇ ਵਿਹੜੇ ਵਿੱਚ ਸਵਾਗਤ ਹੈ ਜੀ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਜੈ ਗੁਰਦੇਵ ਜੀ
हां जी नाम दसूंगी अपना। मेरा नाम ज्ञान कौर है जी। हां जी टीवी दी आवाज बंद कर दे बहन जी, पहला गल करने। अच्छा मेरा नाम ज्ञान कौर है जी। हां जी टीवी दी आवाज बंद कर दे बहन जी, पहला गल करने। हेलो जी। हां जी हां जी कर ले। हां जी हां जी बहुत सोना भैन जी टॉपिक रखा है। थैंक यू जी। है तो प्रोग्राम नाइस जांदा है जी। जेड़ा ये हो ना कहंदे आ वे साडे दूर दूर हो गए आ। हां जी सानू जेड़ी है ना सजा दित्ती आ रब ने। हां जी हां जी नहीं ओने बेचारे ने सजा नहीं दित्ती, एक तरह दा सानू नहीं मतलब दिखाला दिखाया वे तुसी बंदे बनो। सही गल है। हैं हां जी आ देखो कोरोना दा किन्ना सारे मुल्कां दे विच हैगा आ। हां जी हां जी असी फिर नहीं समझदे वे देखो साडे दुनिया किन्नी चल गई किन्नी नहीं गई जी। हैं इस कोरोना दे नाल। हां जी साडे विचों जेड़ा प्यार सी ओ गया उड़ गया। सही गल है। हैं हां जी ते ना कोई भैण ता ना कोई भरा आ ना कोई मां ता ना पे दी कोई मानदा। हां जी इत्थे कोई नहीं मानदा। ते दूसरी गल आ वे किसे दे नाल कोई वध घट करनी नहीं चाहीदी, सानू सोचना चाहीदा है वे देखो तो केड़ा पाणा बीतदा है। हां जी हैना। ते दूसरी रब दी जेड़ी गल आ ओ रब ए थोड़ा सानू कहंदा तुसी आ करो ता करो ना जी, ओ ता कहंदा नहीं कुछ भी। हां जी असी अपने कोलो गल्लां बणाउंदे आ राइट, कोलो बणाउंदे आ। हां ते जे तुसी मतलब किसे नाल मिलदे गलदे आ ता कोई मिलना चाहुंदा नहीं ना, ना कोई भैन ता ना कोई भरा, ना कोई भरा मिलदा। हां जी सही गल आ। है इंडिया वाले आ उहनां नूं जे टेलीफोन कर लो ता कर दिंदे गल कर लेंदे आ, ता नहीं ता उहनी मिनी कदी टेलीफोन कीता ता ना उहनी कहा वी साडा कोई उधर रहिंदा आ जां नहीं रहिंदा। देखो ज्ञान कौर जी जिहड़ियां पहलियां गल्लां सी ओह होर सीगियां। हां जी जिहड़ियां हुण दीआं गल्लां हुण ता मतलब दा ही आ सारा कुछ, सच्ची मतलब दा आ। ते इह होए जदों इंडिया दा ओह फलानी कुड़ी गई ओह आ ਉਹਨੇ ਆਪਣਾ ਭਰਾ ਮੰਗਾ ਲਿਆ ਭਤੀਜਾ ਮੰਗਾ ਲਿਆ ਫਲਾਨਾ ਮੰਗਾ ਲਿਆ। ਹਾਂਜੀ ਖਾਸਮਾਂ ਨੂੰ ਖਾਵੋ ਅਸੀਂ ਆਪਣੇ ਘਰ ਦੇਖਣੇ ਕਿ ਤੁਹਾਡੇ ਦੇਖੀਏ। ਸਹੀ ਗੱਲ ਆ। ਪਤਾ ਕੀ ਆ ਹੁਣ ਦੇਖੋ ਪਹਿਲਾਂ ਤਾਂ ਹਰ ਇੱਕ ਇਨਸਾਨ ਨੂੰ ਪਹਿਲਾਂ ਆਪਣਾ ਦੇਖਣਾ ਪੈਂਦਾ ਆ। ਹਾਂਜੀ ਹੁਣ ਜਿਹਨਾਂ ਦੇ ਚਾਰ ਪੰਜ ਬੱਚੇ ਉਹਨੇ ਆਪਣਾ ਵੀ ਦੇਖਣਾ ਬੱਚਿਆਂ ਦਾ ਵੀ ਦੇਖਣਾ। ਹਾਂਜੀ ਤਾਂ ਹੁਣ ਜੇ ਇੰਡੀਆ ਵਾਲਿਆਂ ਨੂੰ ਇੱਧਰ ਆ ਕੇ ਉਹ ਕੀ ਕਰਦੇ ਆ। ਹਾਂਜੀ ਹਾਂਜੀ ਸਹੀ ਗੱਲ। ਚਾਰ ਦਿਨ ਹਲੋ ਹਲੋ ਜਦੋਂ ਫਿਰ ਉਹਨਾਂ ਦਾ ਸੈੱਟ ਹੋ ਜਾਂਦਾ ਕੰਮ ਤਾਂ ਤੂੰ ਕੌਣ ਤਾਂ ਮੈਂ ਕੌਣ। ਸਹੀ ਗੱਲ ਹੈ ਬਿਲਕੁਲ ਸਹੀ ਹੈ। ਹਾਂਜੀ ਤੇ ਏਦਾਂ ਦੀਆਂ ਗੱਲਾਂ ਹੈਗੀਆਂ ਆ ਪਰ ਏਦਾਂ ਆ ਵੀ ਕਹਿੰਦੇ ਨੀ ਹੁੰਦੇ ਇਹ ਬਈ ਰੱਬ ਨੂੰ ਨੀ ਜੋਸ਼ ਦੇਣਾ ਚਾਹੀਦਾ ਤੁਸੀਂ ਆਪਣੇ ਆਪ ਨੂੰ ਸੁਧਾਰੋ। ਨਹੀਂ ਉਹ ਤਾਂ ਦੇਖੋ ਜੀ ਆਪਾਂ ਉਹੀ ਤਾਂ ਗੱਲ ਮੈਂ ਕੀਤੀ, ਮੈਂ ਕਿਹਾ ਜੇ ਸੱਚਾਈ ਤੇ ਆਪਾਂ ਚੱਲਦੇ ਆ ਆਪਾਂ ਸਾਰੇ ਸਹੀ ਚੱਲਦੇ ਆ ਤਾਂ ਉਹ ਕੋਈ ਗੱਲ ਹੋ ਹੀ ਨੀ ਸਕਦੀ, ਕਿੰਤੂ ਪਰੰਤੂ ਹੋ ਹੀ ਨੀ ਸਕਦਾ ਹਨਾ। ਹਾਂਜੀ ਹਾਂਜੀ ਤੇ ਦੂਸਰੀ ਗੱਲ ਆ ਵੀ ਅੱਜ ਕੱਲ ਜਾਣੇ ਆਉਣੇ ਦੀ ਤਾਂ ਗੱਲ ਨਹੀਂ, ਜਿਹੜਾ ਜਾਣਦਾ ਵੀ ਸੀ ਚੰਗੀ ਤਰ੍ਹਾਂ ਉਹ ਵੀ ਉਦੋਂ ਦੀ ਹਲੋ ਕਰਕੇ ਲੰਘ ਜਾਂਦਾ। ਹਾਂਜੀ ਉਹ ਵੀ ਕਈ ਵਾਰੀ ਬਿਮਾਰੀ ਦੇ ਕਰਕੇ ਹੀ ਆ ਸਾਰੇ ਟੁੱਟ ਗਏ ਚੁੱਪ ਆ। ਹਾਂਜੀ ਸਹੀ ਗੱਲ ਆ। ਹਾਂ ਪਿਆਰ ਚ ਜਾਂਦਾ ਲੱਗਾ ਜੀ ਇਹੋ ਹੀ ਸਾਨੂੰ ਪਤਾ ਨਹੀਂ ਹੈਗਾ ਜੀ। ਸਹੀ ਗੱਲ ਆ। ਜੇ ਰੱਬ ਮਿਲਦਾ ਹਨਾ ਮਿਲਦਾ ਗੰਗ ਬੱਚੀਆਂ ਸਾਨੂੰ ਰੱਬ ਕਿਥੋਂ ਮਿਲਣਾ ਜ਼ਿਆਦਾ ਸੀ ਗੱਲਾਂ ਹੀ ਨੀ ਓਦਾਂ ਦੀਆਂ ਕਰਨੀਆਂ। ਹਾਂਜੀ ਸਹੀ ਗੱਲ ਆ। ਚਲੋ ਜੀ ਥੈਂਕ ਯੂ ਹਾਂਜੀ ਥੈਂਕ ਯੂ ਗਿਆਨ ਕੌਰ ਜੀ ਤੁਸੀਂ ਬਹੁਤ ਸੋਹਣੀ ਗੱਲਬਾਤ ਕੀਤੀ ਆ ਤੇ ਅਗਲੇ ਹਫਤੇ ਵੀ ਤੁਸੀਂ ਜ਼ਰੂਰ ਆਉਣਾ ਤੇ ਗਿਆਨ ਕੌਰ ਜੀ ਤੁਸੀਂ ਵੀ ਕਰ ਸਕਦੇ ਆ ਜੇ ਦੋ ਕੁ ਮਿੰਟ ਹੈਗੇ ਆ ਗੱਲਬਾਤ ਜਿੰਨੀ ਵੀ ਕਰਨੀ ਆ ਤੇ ਬਾਕੀ ਦੇਖੋ ਜੀ ਇਹ ਵੀ ਗੱਲ ਸਹੀ ਕਰਕੇ ਗਏ ਆ ਹੁਣ ਕਾਫੀ ਸਾਰਿਆਂ 'ਚ ਜਿੱਦਾਂ ਫਰਕ ਪਿਆ ਆ ਪਰ ਇਹ ਹੋਣੀਆਂ ਤਾਂ ਨਹੀਂ ਚਾਹੀਦੀਆਂ ਪਰ ਹੁੰਦੀਆਂ ਆ ਸੱਚਾਈ ਆ ਇਹਦੇ ਵਿੱਚ ਸੱਚਾਈ ਤੋਂ ਮੂੰਹ ਮੋੜਨਾ ਨਹੀਂ ਚਾਹੀਦਾ ਕਦੀ ਵੀ ਹਨਾ। ਰੱਬ ਨਹੀਂ ਕਹਿੰਦਾ ਤੁਸੀਂ ਇੱਦਾਂ ਦੀਆਂ ਗੱਲਾਂ ਕਰੋ, ਰੱਬ ਤਾਂ ਕਹਿੰਦਾ ਤੁਸੀਂ ਸੱਚਾਈ 'ਤੇ ਚੱਲੋ। ਸੱਚਾਈ 'ਤੇ ਚੱਲਦਾ ਹੀ ਕੌਣ ਆ, ਚੱਲਦਾ ਹੀ ਕੋਈ ਨਹੀਂ ਹੈਗਾ, ਸਭ ਆਪਣੇ ਆਪਣੇ ਮਤਲਬ 'ਤੇ ਚੱਲਦੇ ਆ। ਜੇ ਮਤਲਬ ਆ ਤਾਂ ਤੁਸੀਂ ਉਹਦੇ ਨਾਲ ਰੱਖੋਗੇ ਗੱਲਬਾਤ, ਜੇ ਨਹੀਂ ਮਤਲਬ ਹੈਗਾ ਤਾਂ ਨਹੀਂ ਰੱਖਦਾ ਕੋਈ ਵੀ। ਪਹਿਲਾਂ ਮਤਲਬ ਨਹੀਂ ਸੀ ਹੁੰਦੇ, ਆਹ ਮਗਰੋਂ ਹੀ ਇਹ ਟਾਈਮ ਐਸਾ ਬਦਲਿਆ ਨਾ। ਚੀਜ਼ਾਂ ਤਾਂ ਜ਼ਰੂਰ ਤੁਹਾਨੂੰ ਸਹੂਲਤਾਂ ਮਿਲ ਗਈਆਂ, ਕਾਫੀ ਸਹੂਲਤਾਂ ਮਿਲ ਗਈਆਂ, ਤੁਸੀਂ ਐਸ਼ ਆਰਾਮ ਦੀ ਜ਼ਿੰਦਗੀ ਗੁਜ਼ਾਰਦੇ ਆ, ਮਸ਼ੀਨਰੀ ਚੀਜ਼ਾਂ ਜ਼ਿਆਦਾ ਹੋ ਗਈਆਂ ਆ, ਪਰ ਉਹ ਜਿਹੜਾ ਪਿਆਰ ਸੀਗਾ ਉਹ ਜਿਹੜੀ ਸੱਚਾਈ ਸੀ ਉਹ ਉੜ ਗਈ। ਹਾਂ ਝੂਠ ਜਿਹੜਾ ਆ ਝੂਠ ਨੂੰ ਸੱਚ ਮੰਨਦੇ ਆ ਜਿਹੜੇ ਮੰਨਣ ਵਾਲੇ ਆ, ਸੱਚਾਈ ਨੂੰ ਸੱਚ ਨਹੀਂ ਮੰਨਦਾ ਕੋਈ ਵੀ।
सच्चाई भावें ही अपनी जगह से उत्थे रहिंदी आ, सच्चाई ने नहीं किते जाना हैगा, सच्चाई ने हिलना नहीं हैगा। तो झूठ जड़ा है, झूठ दी तां कहिंदे बल्ले बल्ले आ, अजकल झूठ ही सारे पासे आ, जिधर किधर झाती मार लो उधर ला उधर ही तुरा फिरदा आ। बाकी जिन्ने भी साडे स्रोते आए आ, जिन्नियां मैं गल्लां बातां कीतियां, इहदे विच कांछी टीवी का कोई लैणा देना नहीं हैगा, उहनां दे अपने व्यू सी, मेरे अपने व्यू आ। तो अगले हफ्ते भी मैं कोई वधिया जे इदां दी कोई गल लैके आऊँगी तो तुसीं अगले हफ्ते भी मेरा साथ देना, तो इस तरह तुसीं मेरा साथ दिंदे रहो। मैं भी छोटी छोटिया कहानियां लैके आउंदी रहांगी। तो परमात्मा तुहानूं चढ़दी कला च रखे, तंदुरुस्ती रखे, तां तुसीं खुश रहो हमेशा, अपना ख्याल रखो, तंदुरुस्ती बहुत वधिया आ रखनी चाहीदी आ। परमात्मा भी तंदुरुस्त तां ही रखदा जे तुसीं अपना ख्याल आप रखोगे, क्योंकि करोना भी वधी जांदा है ते उहदा भी हुण तुसीं आप ही ख्याल रखना आ। ते जिदा जिदा हुण केस भी वधी जांदे आ ते उहदे ख्याल नाल तुसीं अपना पूरा ध्यान रखो। ते कांछी टीवी दे बेड़े विच सारिआं दा स्वागत असीं करदे आ। ते जय गुरदेव।